कितावनी भाग दूसरा शब्द 13वां। मिली नर देह ये तुमको, मिली नर देह ये तुमको, बनाओ काज कुछ अपना, बनाओ काज कुछ अपना। ਇਹ ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਦੀ ਬਾਣੀ ਹੈ। ਆਪ ਆਪਣੇ ਉਪਦੇਸ਼ ਦੇ ਮੁਤਲਕ ਹਰ ਪਹਿਲੂ ਤੋਂ ਬੜੀ ਅੱਛੀ ਤਰ੍ਹਾਂ ਖੋਲ ਕੇ ਸਮਝਾ ਰਹੇ ਹਨ। ਆਪ ਫਰਮਾਉਂਦੇ ਹਨ, ਇਹ ਰਚਨਾ ਦੁਨੀਆ ਜੋ ਕੁਝ ਵੀ ਆਪਾਂ ਅੱਖਾਂ ਨਾਲ ਦੇਖ ਰਹੇ ਹਾਂ, ਇਹ ਇੱਕ ਬਹੁਤ ਸਾਰਾ 84 ਲੱਖ ਜੀਆ ਜੂਨ ਦਾ ਜੇਲ੍ਹਖਾਨਾ ਹੈ। ਅਸੀਂ ਆਪਣੇ ਕਰਮਾਂ ਕਾਰਨ ਇਸ ਜੇਲ੍ਹਖਾਨੇ ਦੇ ਕੈਦੀ ਬਣੇ ਬੈਠੇ ਹਾਂ ਔਰ ਇਹਨਾਂ ਕਰਮਾਂ ਦਾ ਨਤੀਜਾ ਭੁਗਤਣ ਵਾਸਤੇ ਹਰ ਦਫਾ ਸਾਨੂੰ ਬਾਰ-ਬਾਰ ਇਸ ਜਗ੍ਹਾ ਆ ਕੇ ਜਨਮ ਲੈਣਾ ਪੈਂਦਾ ਹੈ। ਬੇਸ਼ੱਕ ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ, ਅਸੀਂ ਉਸ ਸਤਨਾਮ ਸਮੁੰਦਰ ਦੇ ਕਤਰੇ ਹਾਂ, ਲੇਕਿਨ ਮਾਲਿਕ ਦੇ ਕੋਲੋਂ ਵਿਛੜ ਕੇ ਮਾਇਆ ਦੇ ਜਾਲ ਵਿੱਚ ਫਸ ਕੇ ਇਸਨੇ ਮਨ ਦਾ ਸਾਥ ਲੈ ਲਿਆ। ਮਨ ਅੱਗੇ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਕਾਰਾਂ, ਸ਼ਰਾਬਾਂ, ਕਬਾਬਾਂ, ਦੁਨੀਆ ਦੇ ਧੰਦਿਆਂ ਦਾ ਆਸ਼ਿਕ ਹੈ। ਜੋ ਕਰਮ ਆਪਾਂ ਮਨ ਦੇ ਤਾਬੇ ਹੋ ਕੇ ਕਰਦੇ ਹਾਂ, ਅੱਛੇ ਵੀ ਕਰਦੇ ਹਾਂ, ਬੁਰੇ ਵੀ ਕਰਦੇ ਹਾਂ, ਉਹਨਾਂ ਸਾਰਿਆਂ ਦਾ ਨਤੀਜਾ ਭੁਗਤਣ ਵਾਸਤੇ ਸਾਨੂੰ ਇਸ 84 ਦੇ ਜੇਲ੍ਹਖਾਨੇ ਵਿੱਚ ਆਉਣਾ ਪੈਂਦਾ ਹੈ। ਇਸ ਦੁਨੀਆ ਨੂੰ ਆਮ ਸੰਤਾਂ ਮਹਾਤਮਾ ਨੇ ਕਰਮ ਭੂਮੀ ਜਾਂ ਕਰਮ ਸੰਦਲਾ ਖੇਤ ਕਹਿ ਕੇ ਯਾਦ ਕੀਤਾ ਹੈ, ਕਿਉਂਕਿ ਜ਼ਮੀਨ ਦੇ ਅੰਦਰ ਜੋ ਵੀ ਕੋਈ ਬੀਜ ਪਾਉਂਦਾ ਹੈ, ਉਸੇ ਫਸਲ ਨੂੰ ਕੱਟਣ ਵਾਸਤੇ ਉਸ ਨੂੰ ਜਾਣਾ ਪੈਂਦਾ ਹੈ। ਇਸੇ ਵਾਸਤੇ ਸਵਾਮੀ ਜੀ ਕਹਿੰਦੇ, ਕਰਮ ਜੋ ਕਰੇਗਾ ਤੂੰ ਵਹੀ ਫਿਰ ਭੋਗਣਾ ਪੜਨਾ। ਅੱਛੇ ਕਰਮ ਕਰੋਗੇ, ਅੱਛਾ ਨਤੀਜਾ ਭੁਗਤਣ ਵਾਸਤੇ ਆ ਜਾਵੋਗੇ, ਮੰਦੇ ਕਰਮ ਕਰੋਗੇ, ਮੰਦਾ ਨਤੀਜਾ ਭੁਗਤਣ ਵਾਸਤੇ ਆ ਜਾਵੋਗੇ। ਨਾ ਅੱਛਿਆਂ ਕਰਮਾਂ ਕਰਕੇ ਤੁਸੀਂ ਕਦੇ ਦੇਹ ਦੀਆਂ ਬੰਧਨਾਂ ਤੋਂ ਆਜ਼ਾਦ ਹੋ ਸਕਦੇ ਹੋ, ਨਾ ਬੁਰਿਆਂ ਕਰਮਾਂ ਕਰਕੇ ਤੁਸੀਂ ਕਦੇ ਮਰਨ ਜੰਮਣ ਦੇ ਦੁੱਖਾਂ ਤੋਂ ਬਚ ਸਕਦੇ ਹੋ। ਅੱਛੇ ਕਰਮ ਕਰੋਗੇ, ਰਾਜੇ ਮਹਾਰਾਜੇ ਬਣ ਕੇ ਆ ਜਾਵੋਗੇ, ਕੌਮਾਂ ਮਸਬਾਂ ਮੁਲਕਾਂ ਦੀ ਹਕੂਮਤ ਹਾਸਲ ਕਰਕੇ ਆ ਜਾਵੋਗੇ, ਲੋਹੇ ਦੀਆਂ ਬੇੜੀਆਂ ਉਤਰਨਗੀਆਂ, ਸੋਨੇ ਦੀਆਂ ਜੰਜੀਰਾਂ ਚੜ੍ਹ ਜਾਣਗੀਆਂ। ਸੀ ਕਲਾਸ ਦੇ ਕੈਦੀ ਸੀ, ਹੁਣ ਤੁਸੀਂ ਏ ਕਲਾਸ ਦੇ ਬਣ ਜਾਵੋਗੇ, ਹੱਥ 'ਚੋਂ ਝਾੜੂ ਨਿਕਲ ਜਾਵੇਗਾ, ਹਕੂਮਤ ਦੀ ਬਾਗਡੋਰ ਮਿਲ ਜਾਵੇਗੀ, ਚੌਂਪੜੀ 'ਚੋਂ ਬਿਸਤਰ ਉਠਾ ਕੇ ਮਹੱਲਾਂ ਵਿੱਚ ਚਲੇ ਜਾਂਦੇ ਹੋ। ਜ਼ਿਆਦਾ ਤੋਂ ਜ਼ਿਆਦਾ ਆਪਾਂ ਬੈਕੁੰਠਾਂ ਔਰ ਸਵਰਗਾਂ ਤੱਕ ਪਹੁੰਚ ਜਾਂਦੇ ਹਾਂ। ਉਸ ਤੋਂ ਬਾਅਦ ਫਿਰ ਸਾਨੂੰ ਵਾਪਸ ਐਸੇ ਹੀ 84 ਦੇ ਜੇਲ੍ਹਖਾਨੇ ਵਿੱਚ ਆਉਣਾ ਪੈਂਦਾ ਹੈ। ਅਗਰ ਬੁਰੇ ਕਰਮ ਕਰਦੇ ਹਾਂ ਫਿਰ ਤਾਂ ਨਰਕ ਔਰ 84 ਤਿਆਰ ਹੀ ਰਹਿੰਦੇ ਹਨ। ਕਿਆ ਰਾਜਾ, ਕਿਆ ਪਰਜਾ, ਕਿਆ ਅਮੀਰ, ਕਿਆ ਗਰੀਬ, ਕਿਆ ਔਰਤ, ਕਿਆ ਆਦਮੀ, ਸਭ ਆਪਾਂ ਦੁਨੀਆ ਦੇ ਜੀਵ ਇਸ ਜਗ੍ਹਾ ਆ ਕੇ ਆਪੋ ਆਪਣੇ ਕਰਮਾਂ ਦਾ ਹਿਸਾਬ ਦੇ ਰਹੇ ਹਾਂ। ਜਿਤਨਾ ਇਹ ਸਵਾਮੀ ਜੀ ਫਰਮਾਉਂਦੇ ਹਨ ਕਿ ਇਹ ਜਿਹੜਾ ਇਨਸਾਨ ਦਾ ਜਾਮਾ ਹੈ, ਇਹ ਪਰਮਾਤਮਾ ਨੇ ਸਾਨੂੰ ਹੁਣ ਆਪਣੇ ਭਗਤੀ ਵਾਸਤੇ ਬਖਸ਼ਿਆ ਹੈ, ਆਪਣੇ ਵਿਸਾਲ ਵਾਸਤੇ ਬਖਸ਼ਿਆ ਹੈ। ਅਗਰ ਦੇਹ ਵਿੱਚ ਬੈਠ ਕੇ ਅਸੀਂ ਇਹਨਾਂ ਕਰਮਾਂ ਦਾ ਸਿਲਸਿਲਾ ਖਤਮ ਕਰ ਲਵਾਂਗੇ, ਮਾਲਕ ਦੀ ਭਗਤੀ ਕਰਕੇ ਮਾਲਕ ਨਾਲ ਵਿਸਾਲ ਕਰ ਲਵਾਂਗੇ, ਸਾਡਾ ਦੇਹ ਦੀਆਂ ਬੰਧਨਾਂ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਹੋ ਜਾਵੇਗਾ। ਕਿਉਂਕਿ ਇਸ 84 ਦੇ ਜੇਲ੍ਹਖਾਨੇ ਅੰਦਰੋਂ ਪਰਮਾਤਮਾ ਨੇ ਨਿਕਲਣ ਦਾ ਕੇਵਲ ਇੱਕ ਦਰਵਾਜ਼ਾ ਰੱਖਿਆ ਹੈ। ਉਹ ਕਿਹੜਾ ਦਰਵਾਜ਼ਾ ਹੈ? ਉਹ ਇਨਸਾਨ ਦਾ ਜਾਮਾ ਹੈ। ਇਸੇ ਵਾਸਤੇ ਪਰਮਾਤਮਾ ਇਹ ਮੌਕਾ ਦਿੰਦਾ ਹੈ ਕਿ ਇਸ ਤੋਂ ਫਾਇਦਾ ਉਠਾ ਕੇ ਤੁਸੀਂ ਇਸ ਜੇਲ੍ਹਖਾਨੇ 'ਚੋਂ ਬਾਹਰ ਨਿਕਲੋ, ਮਾਲਕ ਦੀ ਭਗਤੀ ਕਰਕੇ ਮਾਲਕ ਨਾਲ ਵਸਾਲ ਕਰੋ, ਤਾਂ ਕਿ ਤੁਹਾਡਾ ਦੇਹ ਦੀਆਂ ਬੰਧਨਾਂ ਤੋਂ, ਮਰਨ ਜੰਮਣ ਦੇ ਦੁੱਖਾਂ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਹਾਸਲ ਹੋ ਸਕੇ। ਅਗਰ ਲਾਹਾ ਹੈ ਇਨਸਾਨ ਦੇ ਜਾਮੇ ਦਾ, ਤੁਹਾਨੂੰ ਪਤਾ ਹੈ ਉਹ ਕੇਵਲ ਮਾਲਕ ਦੀ ਭਗਤੀ, ਮਾਲਕ ਦਾ ਵਸਾਲ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਕਾਇਆ ਨਗਰ ਨਗਰ ਹੈ ਨੀਕੋ ਵੇ ਸੌਦਾ ਹਰ ਰਸ ਕੀਜੇ।
ਸਾਡੀ ਦੇਹ ਬਹੁਤ ਹੀ ਖੂਬਸੂਰਤ ਸ਼ਹਿਰ ਹੈ, ਕਿਉਂਕਿ ਇਸ ਦੇ ਅੰਦਰ ਬੈਠ ਕੇ ਅਸੀਂ ਹਰੀ ਦਾ ਸੌਦਾ ਖਰੀਦ ਸਕਦੇ ਹਾਂ, ਜਿਹੜਾ ਸੌਦਾ ਹੋਰ ਅਸੀਂ ਕਿਸੇ ਜਾਮੇ ਅੰਦਰ ਬੈਠ ਕੇ ਨਹੀਂ ਖਰੀਦ ਸਕਦੇ। ਕਬੀਰ ਸਾਹਿਬ ਕਹਿੰਦੇ, ਕਬੀਰਾ ਮਾਨਸ਼ ਜਨਮ ਦੁਰਲਭ ਹੈ, ਮਿਲੇ ਨਾ ਪਾਰੋਂ ਬਾ, ਜਿਉਂ ਫਲ ਪੱਕ ਪਉ ਗਿਰੇ ਫਿਰ ਨਾ ਲਾਗੇ ਢਾ। ਇਨਸਾਨ ਦਾ ਜਾਮਾ ਬੜੀ ਮੁਸ਼ਕਲਾਂ ਨਾਲ ਸਾਨੂੰ ਮਿਲਦਾ ਹੈ। ਜਿਸ ਤਰ੍ਹਾਂ ਦਰਖਤ ਦੇ ਨਾਲੋਂ ਫਲ ਪੱਕ ਕੇ ਇੱਕ ਦਫਾ ਜ਼ਮੀਨ ਤੇ ਗਿਰ ਜਾਵੇ, ਅਸੀਂ ਕਿਤਨੀ ਕੋਸ਼ਿਸ਼ ਕਰੀਏ ਉਹ ਫਲ ਦਰਖਤ ਦੇ ਨਾਲ ਜੁੜ ਨਹੀਂ ਸਕਦਾ। ਇਸੇ ਤਰ੍ਹਾਂ ਅਗਰ ਇਹ ਮੌਕਾ ਇੱਕ ਦਫਾ ਸਾਡੇ ਹੱਥੋਂ ਨਿਕਲ ਗਿਆ, ਇਹ ਵੀ ਮੌਕਾ ਫਿਰ ਸਾਨੂੰ ਬਾਰ-ਬਾਰ ਨਹੀਂ ਮਿਲਦਾ। ਪਤਾ ਇਨਸਾਨ ਦਾ ਜਾਮਾ ਮਿਲੇ ਨਾ ਮਿਲੇ, ਜਾਂ ਕਿਸੇ ਐਸੀ ਜਗ੍ਹਾ ਜਨਮ ਹੋ ਜਾਵੇ ਜਿੱਥੇ ਜਾ ਕੇ ਕਿਸੇ ਦਾ ਭੁੱਲੇ ਭਟਕੇ ਵੀ ਪਰਮਾਤਮਾ ਦੀ ਭਗਤੀ ਤਰਫ ਧਿਆਨ ਨਹੀਂ ਜਾ ਸਕਦਾ। ਇਸ ਵਾਸਤੇ ਕਹਿੰਦੇ ਹਨ ਮਹਾਤਮਾ, ਇਸ ਮੌਕੇ ਤੋਂ ਫਾਇਦਾ ਉਠਾ ਕੇ ਉਸ ਮੰਜ਼ਿਲੇ ਮਕਸੂਦ ਨੂੰ ਆਪਣੇ ਅੱਖਾਂ ਅੱਗੇ ਰੱਖੋ, ਉਸ ਡੈਸਟੀਨੇਸ਼ਨ ਦੀ ਖੋਜ ਕਰੋ, ਉਸ ਰੂਹਾਨੀ ਸਫ਼ਰ ਨੂੰ ਤੈਅ ਕਰੋ, ਤਾਂ ਕਿ ਤੁਹਾਡਾ ਦੇਹ ਵਿੱਚ ਆਉਣ ਦਾ ਪਰਪਸ ਪੂਰਾ ਹੋ ਸਕੇ, ਮਕਸਦ ਪੂਰਾ ਹੋ ਸਕੇ। ਲੇਕਿਨ ਜਿਸ ਵਕਤ ਤੇ ਪਰਮਾਤਮਾ ਸਾਨੂੰ ਮੌਕਾ ਦਿੰਦਾ ਹੈ, ਅਸੀਂ ਜ਼ਿੰਦਗੀ ਦੇ ਅਸਲੀ ਪਰਪਸ, ਅਸਲੀ ਮਕਸਦ ਨੂੰ ਬਿਲਕੁਲ ਖੋ ਬੈਠਦੇ ਹਾਂ। ਪੁੱਤਰਾਂ ਧੀਆਂ ਦੇ ਪਿਆਰ ਵਿੱਚ ਫਸ ਜਾਂਦੇ ਹਾਂ, ਕੌਮਾਂ ਮਸਬਾਂ ਮੁਲਕਾਂ ਦੇ ਝਗੜਿਆਂ ਵਿੱਚ ਫਸ ਜਾਂਦੇ ਹਾਂ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਵਿੱਚ ਫਸ ਜਾਂਦੇ ਹਾਂ, ਧਨ ਦੌਲਤ ਦੀ ਭਟਕੜਾਂ ਵਿੱਚ ਫਸ ਜਾਂਦੇ ਹਾਂ। ਇਤਨਾ ਇਹਨਾਂ ਇੰਦਰੀਆਂ ਦੇ ਭੋਗਾਂ ਔਰ ਵਿਸ਼ਿਆਂ ਵਕਾਰਾਂ ਦੇ ਅਸੀਂ ਕੈਦੀ ਹੋ ਜਾਂਦੇ ਹਾਂ। ਹੋਰ ਤਾਂ ਹੋਰ ਆਪਣੀ ਮੌਤ ਨੂੰ ਵੀ ਭੁੱਲ ਕੇ ਬੈਠ ਜਾਂਦੇ ਹਾਂ। ਰੋਜ਼ ਦੇਖ ਰਹੇ ਹਾਂ ਸਾਡੇ ਸਾਥੀ ਸਾਡਾ ਸਾਥ ਛੱਡੀ ਜਾ ਰਹੇ ਹਨ। ਇੱਕ ਇੱਕ ਦੇ ਸਾਥ ਹੋ ਕੇ ਖੁਦ ਅਸੀਂ ਉਹਨਾਂ ਨੂੰ ਸ਼ਮਸ਼ਾਨ ਭੂਮੀ ਤੇ ਛੱਡ ਕੇ ਆਉਂਦੇ ਹਾਂ, ਔਰ ਅੱਖਾਂ ਨਾਲ ਦੇਖਦੇ ਹਾਂ ਕਿ ਜਿਨ੍ਹਾਂ ਚੀਜ਼ਾਂ ਨੂੰ ਉਹ ਮੇਰਾ ਮੇਰਾ ਕਹਿ ਕੇ ਕਿਤਨਾ ਫਖਰ ਮਹਿਸੂਸ ਕਰਿਆ ਕਰਦਾ ਸੀ, ਉਹਨਾਂ 'ਚੋਂ ਕਿਸੇ ਚੀਜ਼ ਨੇ ਉਹਦਾ ਸਾਥ ਨਹੀਂ ਦਿੱਤਾ। ਲੇਕਿਨ ਫਿਰ ਵੀ ਸਾਡੇ ਮਨ ਵਿੱਚ ਇਹ ਖਿਆਲ ਹੀ ਰਹਿ ਜਾਂਦਾ ਹੈ, ਸ਼ਾਇਦ ਉਹ ਬਹੁਤ ਹੀ ਬਦਕਿਸਮਤ ਸੀ ਕਿ ਇਹਨਾਂ ਚੀਜ਼ਾਂ ਨੂੰ ਇਕੱਠਾ ਕਰਕੇ ਸਾਥ ਨਹੀਂ ਲਿਜਾ ਸਕਿਆ। ਅਸੀਂ ਸ਼ਾਇਦ ਸਭ ਕੁਝ ਹੀ ਇਕੱਠਾ ਕਰਕੇ ਸਾਥ ਲੈ ਜਾਵਾਂਗੇ। ਇਸ ਵਾਸਤੇ ਮਹਾਤਮਾ ਗਫਲਤ ਦੀ ਨੀਂਦ ਤੋਂ ਬੇਦਾਰ ਕਰਦੇ ਹਨ। ਤੁਸੀਂ ਕਦੇ ਉਸ ਸਮੇਂ ਔਰ ਵਕਤ ਦੇ ਮੁਤਲਕ ਸੋਚ ਔਰ ਵਿਚਾਰ ਕਰਕੇ ਦੇਖੋ, ਕੌਣ ਤੁਹਾਡੀ ਸਹਾਇਤਾ ਕਰਦਾ ਹੈ, ਕੌਣ ਤੁਹਾਡੀ ਮਦਦ ਕਰਦਾ ਹੈ। ਪੁੱਤਰ ਧੀਆਂ, ਰਿਸ਼ਤੇਦਾਰ, ਯਾਰ ਦੋਸਤ, ਭੈਣ ਭਾਈ, ਜਿਨ੍ਹਾਂ ਵਾਸਤੇ ਇਤਨੀਆਂ ਠੱਗੀਆਂ, ਇਤਨੀਆਂ ਬੇਈਮਾਨੀਆਂ, ਇਤਨੇ ਜ਼ਿੰਦਗੀ ਦੇ ਕੀਮਤੀ ਅਸੂਲਾਂ ਨੂੰ ਕੁਰਬਾਨ ਕਰਦੇ ਹਾਂ, ਉਹਨਾਂ ਨੂੰ ਤਾਂ ਕਦੇ ਇਹ ਵੀ ਪਤਾ ਨਹੀਂ ਲੱਗਾ ਕਿ ਮੌਤ ਦੇ ਫਰਿਸ਼ਤੇ ਆਉਂਦੇ ਕਿਹੜੀ ਤਰਫੋਂ ਹਨ ਔਰ ਸਾਨੂੰ ਨਾਲ ਲੈ ਕੇ ਚਲੀ ਕਿਹੜੀ ਤਰਫ ਜਾਂਦੇ ਹਨ। ਜਿਨ੍ਹਾਂ ਨੂੰ ਇਹ ਹੀ ਪਤਾ ਨਹੀਂ ਕਿ ਮੌਤ ਦੇ ਫਰਿਸ਼ਤੇ ਆਏ ਕਿਹੜੀ ਤਰਫੋਂ ਸੀ, ਉਹ ਲੈ ਕਿਹੜੀ ਤਰਫ ਗਏ ਹਨ। ਤੁਸੀਂ ਸੋਚੋ, ਸਹਾਇਤਾ ਵੀ ਕੀ ਕਰ ਸਕਦੇ ਹਨ, ਮਦਦ ਵੀ ਕੀ ਕਰ ਸਕਦੇ ਹਨ। ਇਹਨਾਂ ਨਾਲ ਮੈਂ ਰੋਜ਼ ਅਰਜ਼ ਕਰਦਾ ਹਾਂ, ਸਾਡਾ ਲੈਣੇ ਦੇਣੇ ਦਾ ਸੰਬੰਧ ਹੈ, ਗਰਜ਼ਾਂ ਦਾ ਪਿਆਰ ਹੈ। ਕੋਈ ਸਾਨੂੰ ਛੱਡ ਕੇ ਚਲੇ ਗਏ ਹਨ, ਕਈਆਂ ਨੂੰ ਆਪਾਂ ਛੱਡ ਕੇ ਜਾਣ ਦੀ ਤਿਆਰੀ ਕਰੀ ਬੈਠੇ ਹਾਂ। ਇੱਕ ਸਟੇਜ 'ਤੇ ਆ ਕੇ ਸਾਰੇ ਐਕਟਰ ਆਪੋ ਆਪਣਾ ਪਾਰਟ ਅਦਾ ਕਰਦੇ ਹਨ, ਕੋਈ ਰਾਜੇ ਦਾ, ਕੋਈ ਰਾਣੀ ਦਾ, ਕੋਈ ਵਿਲਨ ਦਾ। ਲੇਕਿਨ ਜਦੋਂ ਆਪਾਂ ਸਟੇਜ 'ਤੇ ਉਤਰਦੇ ਹਾਂ, ਨਾ ਕੋਈ ਰਾਜਾ ਹੁੰਦਾ ਹੈ, ਨਾ ਕੋਈ ਰਾਣੀ ਹੁੰਦੀ ਹੈ, ਨਾ ਕੋਈ ਵਿਲਨ ਹੁੰਦਾ ਹੈ। ਇਸੇ ਤਰ੍ਹਾਂ ਮਹਾਤਮਾ ਕਹਿੰਦੇ ਦੁਨੀਆ ਵੀ ਇੱਕ ਬੜੀ ਵੱਡੀ ਸਾਰੀ ਸਟੇਜ ਹੈ। ਜੋ ਜੋ ਕਰਮਾਂ ਦੇ ਮੁਤਾਬਕ ਕਿਸੇ ਨੂੰ ਪਾਰਟ ਮਿਲਿਆ ਹੈ, ਉਹ ਆਪਣਾ ਆਪਣਾ ਪਾਰਟ ਅਦਾ ਕਰਨ ਲੱਗਾ ਹੋਇਆ ਹੈ। ਲੇਕਿਨ ਅਸੀਂ ਪਾਰਟ ਅਦਾ ਕਰਦੇ ਕਰਦੇ ਭੁੱਲ ਜਾਂਦੇ ਹਾਂ ਕਿ ਇਹਨਾਂ ਨਾਲ ਲੈਣੇ ਦੇਣੇ ਦਾ ਸੰਬੰਧ ਹੈ, ਗਰਜ਼ਾਂ ਦਾ ਪਿਆਰ ਹੈ। ਅਸੀਂ ਆਪਣਾ ਸਮਝ ਕੇ ਆਪਣੀ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗ ਜਾਂਦੇ ਹਾਂ। ਇਹ ਫਿਰ ਵੀ ਕਿਸੇ ਦੇ ਨਹੀਂ ਬਣਦੇ, ਲੇਕਿਨ ਜਿਹੜੀ ਇਹਨਾਂ ਨੂੰ ਆਪਣੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਨੂੰ ਇਹਨਾਂ ਦੇ ਮੋਹ ਵਿੱਚ ਫਸਾ ਦਿੰਦੀ ਹੈ, ਇਹਨਾਂ ਦੇ ਪਿਆਰ ਵਿੱਚ ਫਸਾ ਦਿੰਦੀ ਹੈ। ਔਰ ਇਹਨਾਂ ਦਾ ਮੋਹ, ਇਹਨਾਂ ਦਾ ਪਿਆਰ ਹਰ ਇੱਕ ਨੂੰ ਬਾਰ-ਬਾਰ ਦੇਹ ਦਿਆਂ ਬੰਧਨਾਂ ਦੀ ਤਰਫ ਖਿੱਚ ਕੇ ਲੈ ਆਉਂਦਾ ਹੈ। ਇਸ ਵਾਸਤੇ ਮਹਾਤਮਾ ਸਾਨੂੰ ਖਬਰਦਾਰ ਕਰਦੇ ਹਨ ਕਿ ਜਿਨ੍ਹਾਂ ਸ਼ਕਲਾਂ ਔਰ ਪਦਾਰਥਾਂ ਦੇ ਵਾਸਤੇ ਤੁਸੀਂ ਭਟਕਦੇ ਫਿਰਦੇ ਹੋ, ਤੜਫਦੇ ਫਿਰਦੇ ਹੋ, ਇਹਨਾਂ 'ਚੋਂ ਕਿਸੇ ਨੇ ਤੁਹਾਡੀ ਸਹਾਇਤਾ ਨਹੀਂ ਕਰਨੀ, ਇਹਨਾਂ 'ਚੋਂ ਕਿਸੇ ਨੇ ਤੁਹਾਡੀ ਮਦਦ ਨਹੀਂ ਕਰਨੀ। ਤੁਸੀਂ ਉਸ ਵਕਤ ਦੇ ਮੁਤਲਕ ਸੋਚ ਔਰ ਵਿਚਾਰ ਕਰਕੇ ਦੇਖੋ।
ਅਸੀਂ ਉਸ ਦੇ ਮੁਤਲਕ ਤਾਂ ਕੀ ਸੋਚਣਾ ਹੈ। ਸਾਰਾ ਦਿਨ ਦੇਹ ਦੇ ਈਗੋ ਵਿੱਚ ਹੀ ਫਸੇ ਰਹਿੰਦੇ ਹਾਂ, ਦੇਹ ਦੇ ਹੰਕਾਰ ਵਿੱਚ ਹੀ ਫਸੇ ਰਹਿੰਦੇ ਹਾਂ। ਇਹ ਵੀ ਕੋਈ ਠੰਡੇ ਦਿਲ ਨਾਲ ਸੋਚਣ ਦੀ ਕੋਸ਼ਿਸ਼ ਨਹੀਂ ਕਰਦਾ ਕਿ ਅਸੀਂ ਸਰੀਰ ਵਿੱਚ ਬੈਠ ਕੇ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ, ਗਰੂਰ ਕਿਸ ਚੀਜ਼ ਦਾ ਕਰਦੇ ਹਾਂ। ਜਵਾਨੀ ਦਾ ਕਰਦੇ ਹਾਂ। ਕਦੇ ਕਿਸੇ ਨੂੰ ਬੁਢਾਪੇ ਦੀ ਉਮਰ ਵਿੱਚ ਨਹੀਂ ਦੇਖਿਆ। ਕਿਆ ਅਸੀਂ ਕਦੇ ਵੀ ਉਸ ਬੁਢਾਪੇ ਦੀ ਉਮਰ ਵਿੱਚ ਨਹੀਂ ਆਉਣਾ? ਸਾਨੂੰ ਖੂਬਸੂਰਤੀ ਦਾ, ਸੁੰਦਰਤਾ ਦਾ ਇਤਨਾ ਮਾਣ ਹੈ। ਕਦੇ ਬਿਮਾਰਾਂ ਦੀਆਂ ਸ਼ਕਲਾਂ ਜਾ ਕੇ ਆਪਾਂ ਹੌਸਪੀਟਲ ਅੰਦਰ ਨਹੀਂ ਦੇਖੀਆਂ। ਚੀਚਕ ਨਿਕਲੇ ਆਵੇ ਤਾਂ ਤੁਹਾਨੂੰ ਮਾਤਾ ਨਿਕਲੇ ਆਵੇ ਜਾਂ ਹੋਰ ਜ਼ਰਕਾਨ ਵਗੈਰਾ ਹੋ ਜਾਵੇ, ਆਪਣੀ ਸ਼ਕਲ ਸਾਨੂੰ ਸ਼ੀਸ਼ੇ ਵਿੱਚ ਦੇਖਣੀ ਮੁਸ਼ਕਿਲ ਹੋ ਜਾਂਦੀ ਹੈ। ਜਾਂ ਅਸੀਂ ਹਕੂਮਤ ਦੇ ਨਸ਼ੇ ਵਿੱਚ ਮਸਤ ਹੋਏ ਬੈਠੇ ਹਾਂ। ਬੜੇ ਬੜੇ ਲੀਡਰਾਂ ਨੂੰ ਲੋਕਾਂ ਨੇ ਗੋਲੀਆਂ ਦੇ ਸ਼ਿਕਾਰ ਬਣਾ ਦਿੱਤਾ, ਚੁੱਕ ਕੇ ਫਾਂਸੀਆਂ ਦੇ ਤਖਤਿਆਂ 'ਤੇ ਝਾੜ ਦਿੱਤਾ, ਪੈਰਾਂ ਹੇਠਾਂ ਉਹਨਾਂ ਦੀ ਮਿੱਟੀ ਪਲੀਤ ਕਰਨੀ ਸ਼ੁਰੂ ਕਰ ਦਿੱਤੀ। ਜਾਂ ਸਾਨੂੰ ਕੋਈ ਰੁਪਏ ਪੈਸੇ ਦਾ ਗਰੂਰ ਹੈ। ਬੜੇ ਬੜੇ ਸੇਠਾਂ, ਸ਼ਾਹੂਕਾਰਾਂ, ਰਾਜਿਆਂ, ਮਹਾਰਾਜਿਆਂ ਨੂੰ ਤੁਸੀਂ ਕੰਗਾਲਾਂ ਵਾਂਗੂ ਸੜਕਾਂ 'ਤੇ ਰੁਲਦੇ ਦੇਖਿਆ ਹੈ। ਅਸੀਂ ਦੇਹ ਵਿੱਚ ਬੈਠ ਕੇ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ, ਗਰੂਰ ਕਿਸ ਚੀਜ਼ ਦਾ ਕਰਦੇ ਹਾਂ। ਇਸੇ ਵਾਸਤੇ ਸਵਾਮੀ ਜੀ ਖਬਰਦਾਰ ਕਰਦੇ ਹਨ, ਮਨ ਰੇ ਗਮਾ ਕਿਉਂ ਗੁਮਾਨ ਅਬ ਕਰਨਾ, ਤਨ ਤੋਂ ਤੇਰਾ ਖਾਕ ਮਿਲੇਗਾ 84 ਜਾ ਪੜਨਾ। ਤੁਸੀਂ ਕਿਹੜੀ ਚੀਜ਼ ਦਾ ਹੰਕਾਰ ਕਰਦੇ ਹੋ? ਜਿਸਮ ਦਾ? ਇਹਨੇ ਤਾਂ ਅਗਲੀ ਦੇ ਸਪੁਰਦ ਹੋ ਜਾਣਾ ਹੈ। ਤੁਹਾਨੂੰ ਧਰਮਰਾਜ ਕੋਲ ਪੇਸ਼ ਕੀਤਾ ਜਾਂਦਾ ਹੈ। ਕਿਸੇ ਦੀ ਦੇਹ ਅਗਨੀ ਦੇ ਸਪੁਰਦ ਹੋ ਜਾਂਦੀ ਹੈ, ਕਿਸੇ ਦੀ ਦੇਹ ਮਿੱਟੀ ਦੇ ਸਪੁਰਦ ਹੋ ਜਾਂਦੀ ਹੈ। ਜਮਦੂਤ ਆਉਂਦੇ ਹਨ, ਕੰਨੋਂ ਪਕੜ ਕੇ ਸਾਨੂੰ ਧਰਮਰਾਜ ਕੋਲ ਲੈ ਜਾਂਦੇ ਹਨ। ਉਹ ਜਿੱਥੇ ਮੁਨਾਸਬ ਸਮਝਦਾ ਹੈ ਉੱਥੇ ਜਾ ਕੇ ਸਾਨੂੰ ਜਨਮ ਲੈਣਾ ਪੈਂਦਾ ਹੈ। ਬੜੀ ਮੁਸ਼ਕਿਲਾਂ ਨਾਲ ਰੋ ਪਿੱਟ ਕੇ, ਦੁੱਖ ਔਰ ਮੁਸੀਬਤਾਂ ਭੁਗਤ ਕੇ ਇੱਕ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹੋਇਆ ਸੀ। ਲੇਕਿਨ ਦੂਸਰਾ ਸਰੀਰ ਪਹਿਲਾਂ ਹੀ ਸਾਡੇ ਵਾਸਤੇ ਤਿਆਰ ਖੜਾ ਹੁੰਦਾ ਹੈ। ਉਹਦੇ ਵਿੱਚ ਪਿੱਛੋਂ ਆਉਂਦੇ ਹਾਂ, ਫਿਰ ਮੌਤ ਅੱਖਾਂ ਅੱਗੇ ਆ ਜਾਂਦੀ ਹੈ। 10 ਨੰਬਰੀਆਂ ਨੂੰ ਹੱਥਕੜੀ ਲੱਗੀ ਹੀ ਰਹਿੰਦੀ ਹੈ। ਜਿਹੜੇ ਕਚਹਿਰੀ 'ਚੋਂ ਰੋਜ਼ ਵਾਰੰਟੀ ਇਸ਼ੂ ਹੁੰਦੇ ਰਹਿਣ, ਪੁਲਿਸ ਵਾਲੇ ਜਿਸ ਨੂੰ ਰੋਜ਼ ਤਲਬ ਵੀ ਕਰਦੇ ਰਹਿਣ, ਤੁਸੀਂ ਸੋਚ ਲਓ ਹੰਕਾਰ ਕਿਸ ਚੀਜ਼ ਦਾ ਕਰਦਾ ਹੈ, ਗਰੂਰ ਕਿਸ ਚੀਜ਼ ਦਾ ਕਰਦਾ ਹੈ। ਹਿਸਟਰੀ ਪੜ੍ਹ ਕੇ ਦੇਖੋ, ਬੜੇ ਬੜੇ ਰਾਜਾ, ਬੜੇ ਬੜੇ ਫਾਥਾ, ਬੜੇ ਬੜੇ ਡਿਕਟੇਟਰ, ਜਿਨ੍ਹਾਂ ਕੋਲ ਲੋਕ ਥਰ ਥਰ ਕੰਬਿਆ ਕਰਦੇ ਸੀ, ਜਿਨ੍ਹਾਂ ਦੇ ਮੂੰਹ 'ਚੋਂ ਲਫ਼ਜ਼ ਨਿਕਲਿਆ ਕਾਨੂੰਨ ਦੀ ਸ਼ਕਲ ਬਣ ਜਾਂਦਾ ਸੀ। ਅੱਜ ਉਹਨਾਂ ਦੀ ਹਸਤੀ ਕਿੱਥੇ ਹੈ? ਉਹਨਾਂ ਦੀਆਂ ਕਬਰਾਂ ਨੂੰ ਆਪਾਂ ਠੋਕਰਾਂ ਮਾਰ ਮਾਰ ਕੇ ਗੁਜ਼ਰਦੇ ਹਾਂ। ਉਹਨਾਂ ਦੀਆਂ ਹੱਡੀਆਂ ਸਾਡੇ ਪੈਰਾਂ ਹੇਠਾਂ ਆ ਕੇ ਖਰਾਬ ਹੋ ਰਹੀਆਂ ਹਨ ਔਰ ਉਹਨਾਂ ਦੀ ਮਿੱਟੀ ਸਾਡੀ ਅੱਖਾਂ ਨੂੰ ਅੰਧਾ ਕਰਨ ਲੱਗੀ ਹੋਈ ਹੈ। ਕਿਆ ਅਸੀਂ ਉਸ ਸਮੇਂ ਔਰ ਵਕਤ ਨੂੰ ਭੁੱਲੇ ਬੈਠੇ ਹਾਂ ਜਿਸ ਵਕਤ ਸਾਡੀਆਂ ਵੀ ਕਬਰਾਂ ਨੂੰ ਲੋਕਾਂ ਨੇ ਇਸੇ ਤਰ੍ਹਾਂ ਠੋਕਰਾਂ ਮਾਰਨੀਆਂ ਹਨ? ਸਾਡੀਆਂ ਵੀ ਹੱਡੀਆਂ ਲੋਕਾਂ ਦੇ ਪੈਰਾਂ ਹੇਠਾਂ ਆ ਕੇ ਇਸੇ ਤਰ੍ਹਾਂ ਖਰਾਬ ਹੋਣੀਆਂ ਹਨ ਔਰ ਅਸੀਂ ਵੀ ਮਿੱਟੀ ਵਿੱਚ ਸਮਾ ਕੇ ਲੋਕਾਂ ਦੀਆਂ ਅੱਖਾਂ ਦੀਆਂ ਕਰਨੀਆਂ ਹਨ। ਅਸੀਂ ਤਾਂ ਸੋਚਦੇ ਹਾਂ ਮੌਤ ਸ਼ਾਇਦ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਵਿਸ਼ੇ ਵਕਾਰ ਹਨ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਹਨ। ਇਸੇ ਵਾਸਤੇ ਕਬੀਰ ਸਾਹਿਬ ਨੇ ਖਬਰਦਾਰ ਕੀਤਾ ਸੀ, ਕਬੀਰਾ ਇਸੇ ਵਾਸਤੇ ਕਬੀਰ ਸਾਹਿਬ ਕਹਿੰਦੇ ਹਨ ਕਿ ਤੁਸੀਂ ਲੱਕੜਾਂ ਜਾਲਣ ਲੱਗੇ ਹੋਏ ਹੋ। ਲੱਕੜ ਕਹਿੰਦੀ ਕਦੇ ਉਸ ਵਕਤ ਨੂੰ ਅੱਖਾਂ ਅੱਗੇ ਰੱਖ ਕੇ ਦੇਖੋ ਜਿੱਦਣ ਮੈਂ ਵੀ ਤੁਹਾਨੂੰ ਨਾਲ ਲੈ ਕੇ ਇਸੇ ਤਰ੍ਹਾਂ ਜਾਲ ਲੈਣੇ ਹੈ। ਫਿਰ ਕਬੀਰ ਸਾਹਿਬ ਕਹਿੰਦੇ ਹਨ ਕਿ ਤੁਸੀਂ ਮਿੱਟੀ ਗੁੰਨ ਕੇ ਬਰਤਨ ਬਣਾਉਂਦੇ ਹੋ, ਲੇਕਿਨ ਸੋਚੋ ਕਿਸੇ ਵਕਤ ਮਿੱਟੀ ਕਹਿੰਦੀ ਮੈਂ ਵੀ ਤੁਹਾਨੂੰ ਨਾਲ ਇਸੇ ਤਰ੍ਹਾਂ ਆਪਣੇ ਵਿੱਚ ਸਮਾ ਲੈਣਾ ਹੈ। ਸੋ ਮਹਾਤਮਾ ਬਥੇਰੀਆਂ ਮਿਸਾਲਾਂ ਦੇ ਦੇ ਕੇ ਸਾਨੂੰ ਖਬਰਦਾਰ ਕਰਦੇ ਹਨ ਕਿ ਤੁਸੀਂ ਹੰਕਾਰ ਕਿਸ ਚੀਜ਼ ਦਾ ਕਰਦੇ ਹੋ, ਗਰੂਰ ਕਿਸ ਚੀਜ਼ ਦਾ ਕਰ ਲੱਗੇ ਹੋ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਤੰਦੇ ਤਾਵਤ ਜਗ ਬਾਂਧਿਆ ਨਾ ਬੂਝੇ ਵਿਚਾਰ, ਜੰਮਣ ਮਰਨ ਵਸਾਰਿਆ ਮਨ ਮੁਖ ਮੁਕਤ ਗਵਾ। ਕਿ ਅਸੀਂ ਦੁਨੀਆ ਦੇ ਜੀਵ ਕਿਤਨੇ ਮਨਮੁਖ ਹਾਂ, ਮੁਕਤ ਹਾਂ, ਗਵਾਰ ਹਾਂ ਕਿ ਸਾਰਾ ਦਿਨ ਪੇਟ ਦੇ ਧੰਦਿਆਂ ਵਾਸਤੇ ਹੀ ਭਟਕਦੇ ਔਰ ਤੜਫਦੇ ਫਿਰਦੇ ਹਾਂ। ਦੁਨੀਆ ਦੇ ਸ਼ਕਲਾਂ ਦੇ ਪਿੱਛੇ ਦਿਨ ਰਾਤ ਦੌੜਨ ਲੱਗੇ ਹੋਏ ਹਾਂ। ਜਿਸ ਪਰਪਸ ਔਰ ਮਕਸਦ ਵਾਸਤੇ ਮਾਲਿਕ ਨੇ ਮੌਕਾ ਦਿੱਤਾ ਹੈ ਉਸ ਦੇ ਮੁਤਲਕ ਕੋਈ ਸੁਪਨੇ ਅੰਦਰ ਵੀ ਸੋਚਣ ਦੀ ਕੋਸ਼ਿਸ਼ ਨਹੀਂ ਕਰਦਾ। ਇਸ ਵਾਸਤੇ ਸਵਾਮੀ ਜੀ ਕਹਿੰਦੇ ਹਨ ਇਸ ਮੌਕੇ ਤੋਂ ਹਰ ਇੱਕ ਨੂੰ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਏਂਦਾ। ਇਹ ਜਿਹੜਾ ਇਨਸਾਨ ਦਾ ਜਾਮਾ ਹੈ, ਸੀੜੀ ਦਾ ਆਖਰੀ ਸਟੈਪ ਹੈ, ਆਖਰੀ ਡੰਡਾ ਹੈ।
ਕੋਸ਼ਿਸ਼ ਕਰਾਂਗੇ ਮਕਾਨ ਦੀ ਛੱਤ ਤੇ ਚੜ ਜਾਵਾਂਗੇ, ਆਖਰੀ ਸੀढ़ी ਤੋਂ ਵੀ ਪੈਰ ਫਿਸਲਦਾ ਹੈ, ਸਿੱਧੇ ਨੀਚੇ ਆ ਕੇ ਗਿਰਦੇ ਹਾਂ। ਸੋ ਸਾਨੂੰ ਦੁਨੀਆ ਵਿੱਚ ਆ ਕੇ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ। ਇਸ ਵਾਸਤੇ ਇੱਥੇ ਸਵਾਮੀ ਜੀ ਕਹਿੰਦੇ ਹਨ ਕਿ ਇਹ ਜਿਹੜਾ ਇਨਸਾਨ ਦਾ ਜਾਮਾ ਹੈ, ਇਹ ਪਰਮਾਤਮਾ ਨੇ ਸਾਨੂੰ ਆਪਣੇ ਭਗਤੀ ਵਾਸਤੇ ਬਖਸ਼ਿਆ ਹੈ, ਪਿਆਰ ਵਾਸਤੇ ਬਖਸ਼ਿਆ ਹੈ। ਇਸ ਵਾਸਤੇ ਕਹਿੰਦੇ ਹਨ ਕਿ ਬਣਾਓ ਕਾਜ ਕੁਛ ਆਪਣਾ। ਤੁਸੀਂ ਕਦੇ ਕੁਛ ਆਪਣੇ ਮੁਤਲਕ ਵੀ ਸੋਚਣ ਦੀ ਕੋਸ਼ਿਸ਼ ਕਰਿਆ ਕਰੋ। ਸਾਰੀ ਉਮਰ ਪਰਾਏ ਗਧੇ ਹੀ ਨਹੀਂ ਬਣੇ ਰਹਿਣਾ, ਸਾਰੀ ਉਮਰ ਲੋਕਾਂ ਦੇ ਬੋਝਾ ਹੀ ਨਹੀਂ ਢਾਉਂਦੇ ਰਹਿਣਾ, ਸਾਰੀ ਉਮਰ ਲੋਕਾਂ ਦੀ ਚੌਕੀਦਾਰੀ ਨਹੀਂ ਕਰਦੇ ਰਹਿਣਾ। ਕਦੇ ਇਹ ਵੀ ਸੋਚ ਕਰਨੀ ਹੈ, ਵਿਚਾਰ ਕਰਨੀ ਹੈ ਕਿ ਮਾਲਿਕ ਨੇ ਸਾਨੂੰ ਇਨਸਾਨ ਦਾ ਜਾਮਾ ਬਖਸ਼ਿਆ ਕਿਸ ਵਾਸਤੇ ਹੈ। ਮਾਲਿਕ ਨੇ ਹੀਰੇ ਜਵਾਹਰਾਤ ਇਕੱਠੇ ਕਰਨ ਵਾਸਤੇ ਦਿੱਤਾ ਹੈ। ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ ਆਇਆ ਸੀ, ਅਸੀਂ ਕੌਡੀਆਂ ਇਕੱਠੀਆਂ ਕਰਨ ਲੱਗੇ ਹੋਏ ਹਾਂ, ਆਪਣੇ ਕੀਮਤੀ ਵਕਤ ਨੂੰ ਭੰਗ ਦੇ ਪਾੜੇ ਖੋਣ ਲੱਗੇ ਹੋਏ ਹਾਂ। ਇਸ ਵਾਸਤੇ ਹਰ ਇੱਕ ਮਹਾਤਮਾ ਖਬਰਦਾਰ ਕਰਦਾ ਹੈ ਕਿ ਤੁਹਾਨੂੰ ਉਸ ਮਾਲਿਕ ਦੀ ਖੋਜ ਕਰਨੀ ਚਾਹੀਦੀ ਹੈ, ਮਾਲਿਕ ਦੀ ਭਗਤੀ ਕਰਨੀ ਚਾਹੀਦੀ ਹੈ। ਇਸ ਘਰ ਸੇ ਉਸ ਘਰ ਜਾਓ। ਸਵਾਮੀ ਜੀ ਕਹਿੰਦੇ ਜਿਤਨਾ ਚਿਰ ਮਾਲਿਕ ਨੇ ਤੁਹਾਨੂੰ ਦੇਹ ਵਿੱਚ ਬੈਠਣ ਦਾ ਮੌਕਾ ਦਿੱਤਾ ਹੈ, ਤੁਹਾਨੂੰ ਇਹ ਔਨਰ ਦਿੱਤੀ ਹੈ, ਤੁਹਾਨੂੰ ਆਪਣੇ ਅਸਲੀ ਘਰ ਦੀ ਖੋਜ ਕਰ ਲੈਣੀ ਚਾਹੀਦੀ ਹੈ। ਕਿਉਂਕਿ ਐਸ ਘਰ ਨੇ ਤਾਂ ਨਾਸ਼ ਹੋ ਜਾਣਾ ਹੈ, ਐਸ ਘਰ ਨੇ ਤਾਂ ਫਨਾਹ ਹੋ ਜਾਣਾ ਹੈ, ਲੇਕਿਨ ਉਸ ਘਰ ਨੇ ਕਦੇ ਨਾਸ਼ ਨਹੀਂ ਹੋਣਾ, ਉਸ ਘਰ ਨੇ ਕਦੇ ਫਨਾਹ ਨਹੀਂ ਹੋਣਾ। ਇਸ ਵਾਸਤੇ ਹਰ ਇੱਕ ਮਹਾਤਮਾ ਸਾਡੇ ਅੰਦਰ ਉਸ ਮਾਲਿਕ ਦੇ ਮਿਲਣ ਦਾ ਸ਼ੌਕ ਔਰ ਪਿਆਰ ਪੈਦਾ ਕਰਦਾ ਹੈ। ਸਵਾਮੀ ਜੀ ਨੇ ਕਿਹਾ ਸੀ, ਤਾਮ ਆਪਣੇ ਚਲੋ ਭਾਈ ਪਰਾਏ ਦੇਸ਼ ਨਹੀਂ ਰਹਿਣਾ। ਇਹ ਦੇਸ਼ ਤੁਹਾਡਾ ਦੇਸ਼ ਨਹੀਂ ਹੈ, ਇਹ ਕੌਮ ਤੁਹਾਡੀ ਕੌਮ ਨਹੀਂ ਹੈ, ਮਜ਼ਹਬ ਤੁਹਾਡਾ ਮਜ਼ਹਬ ਨਹੀਂ ਹੈ। ਤੁਹਾਡਾ ਦੇਸ਼ ਸੱਚਖੰਡ ਹੈ, ਤੁਹਾਡੀ ਕੌਮ ਸਤਨਾਮ ਹੈ, ਤੁਹਾਡਾ ਮਜ਼ਹਬ ਮਾਲਕ ਦਾ ਇਸ਼ਕ ਔਰ ਮਾਲਕ ਦਾ ਪਿਆਰ ਹੈ। ਅਸੀਂ ਤਾਂ ਐਵੇਂ ਪਰਦੇਸੀਆਂ ਵਾਂਗੂ ਇਸ ਦੁਨੀਆ ਦੇ ਅੰਦਰ ਭਟਕਦੇ ਔਰ ਤੜਫਦੇ ਫਿਰਦੇ ਹਾਂ। ਜਿਸ ਤਰ੍ਹਾਂ ਇੱਕ ਛੋਟੇ ਜਿਹੇ ਬੱਚੇ ਨੂੰ ਅਗਵਾ ਕਰਕੇ ਹਿੰਦੁਸਤਾਨ 'ਚੋਂ ਵਲੈਤ ਲੈ ਜਾਵੇ, ਉੱਥੇ ਹੀ ਉਹਦੀ ਪਰਵਰਿਸ਼ ਹੋ ਜਾਵੇ, ਉੱਥੇ ਤਾਲੀਮ ਹਾਸਲ ਕਰ ਲਵੇ, ਸ਼ਾਦੀ ਕਰ ਲਵੇ, ਬਾਲ ਬੱਚੇ ਕਰ ਲਵੇ, ਕਾਰੋਬਾਰ ਕਰਨਾ ਸ਼ੁਰੂ ਕਰ ਦੇਵੇ, ਉਹ ਉਸੇ ਮੁਲਕ ਨੂੰ ਹੀ ਤਾਂ ਆਪਣਾ ਮੁਲਕ ਸਮਝਣਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਨੂੰ ਆਪਣਾ ਮਾਤਾ ਪਿਤਾ ਭੈਣ ਭਾਈ ਸਮਝਦਾ ਹੈ, ਉਸੇ ਮੁਲਕ ਦੀ ਕਲਚਰ ਨੂੰ ਆਪਣੀ ਕਲਚਰ ਸਮਝੀ ਬੈਠਾ ਹੈ। ਜਦੋਂ ਉਸਦੇ ਆਪਣੇ ਮੁਲਕ ਦਾ ਕੋਈ ਬੰਦਾ ਬਾਸ਼ਿੰਦਾ ਉਸ ਮੁਲਕ ਦੇ ਅੰਦਰ ਜਾਂਦਾ ਹੈ, ਉਸ ਮੁਲਕ ਦੀ ਬੋਲੀ ਦੇ ਜ਼ਰੀਏ ਉਹਦੇ ਨਾਲ ਪਿਆਰ ਪਾ ਕੇ ਉਹਦਾ ਕੌਨਫੀਡੈਂਸ ਲੈ ਲੈਂਦਾ ਹੈ, ਉਹਨੂੰ ਆਹਿਸਤਾ ਆਹਿਸਤਾ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਤੇਰੇ ਮਾਤਾ ਪਿਤਾ ਨਹੀਂ ਹਨ, ਤੇਰੇ ਮਾਤਾ ਪਿਤਾ ਵਿਯੋਗ ਦੇ ਅੰਦਰ ਦਿਨ ਰਾਤ ਰੋਣ ਲੱਗੇ ਹੋਏ ਹਨ, ਇਹ ਤੇਰੇ ਭੈਣ ਭਾਈ ਨਹੀਂ ਹਨ, ਉਹ ਤੈਨੂੰ ਦਿਨ ਰਾਤ ਯਾਦ ਕਰਕੇ ਤੜਫਣ ਲੱਗੇ ਹੋਏ ਹਨ, ਇਹ ਤੇਰਾ ਮੁਲਕ ਨਹੀਂ ਹੈ। ਉਹਦੇ ਅੰਦਰ ਹੱਬਲ ਵਤਨੀ ਜਾਗ ਪੈਂਦੀ ਹੈ, ਉਹ ਸਭ ਨੂੰ ਛੱਡ ਛਡਾ ਕੇ ਉਸ ਆਦਮੀ ਦੇ ਨਾਲ ਹਿੰਦੁਸਤਾਨ ਵਾਕਿਫ ਆ ਜਾਂਦਾ ਹੈ। ਇਸੇ ਤਰ੍ਹਾਂ ਸੰਤ ਮਹਾਤਮਾ ਇਸ ਰਚਨਾ ਦੇ ਅੰਦਰ ਆ ਕੇ ਸਾਨੂੰ ਸਮਝਾਉਂਦੇ ਹਨ ਕਿ ਤੁਸੀਂ ਕਿਸ ਰਚਨਾ ਨੂੰ ਆਪਣਾ ਘਰ ਬਣਾਈ ਬੈਠੇ ਹੋ, ਕਿਹੜੀ ਦੁਨੀਆ ਨੂੰ ਆਪਣਾ ਦੇਸ਼ ਸਮਝੀ ਬੈਠੇ ਹੋ। ਇਹ ਘਰ ਤੁਹਾਡਾ ਨਹੀਂ ਹੈ, ਇਹ ਦੇਸ਼ ਤੁਹਾਡਾ ਨਹੀਂ ਹੈ। ਇਸੇ ਵਾਸਤੇ ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ, ਜਿਨ ਤੁਮੇ ਭੇਜੇ ਤਿਨੇ ਬੁਲਾਇਓ, ਸਹਿ ਸੇਤੀ ਕਰਾਓ ਜਿਓ। ਜਿਸ ਪਰਮਾਤਮਾ ਨੇ ਇਹ ਦੁਨੀਆ ਦੀ ਰਚਨਾ ਪੈਦਾ ਕੀਤੀ ਹੈ, ਜਿਸ ਨੇ ਤੁਹਾਨੂੰ ਇਸ ਰਚਨਾ ਦੇ ਅੰਦਰ ਭੇਜਿਆ ਹੈ, ਉਸੇ ਪਰਮਾਤਮਾ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਤੁਸੀਂ ਮੇਰੇ ਪਿੱਛੇ ਲੱਗੋ, ਆਪਣੇ ਘਰ ਵਾਪਸ ਚੱਲੋ। ਕਿਹੜੇ ਪ੍ਰਦੇਸ਼ ਦੇ ਅੰਦਰ ਟੱਕਰਾਂ ਖਾਂਦੇ ਠੋਕਰਾਂ ਖਾਂਦੇ ਫਿਰਦੇ ਹੋ। ਇਸ ਵਾਸਤੇ ਸਵਾਮੀ ਜੀ ਕਹਿੰਦੇ, ਕਾਮ ਆਪਣਾ ਕਰੋ ਜਾਈ ਪਰਾਏ ਕਾਮ ਨਹੀਂ ਫਸਣਾ। ਸਾਰੀ ਉਮਰ ਪਰਾਇਆਂ ਧੰਦਿਆਂ ਵਿੱਚ ਹੀ ਉਮਰ ਨਹੀਂ ਗੁਜ਼ਾਰ ਦੇਣੀ, ਕੁਛ ਦੇਹ ਵਿੱਚ ਬੈਠ ਕੇ ਆਪਣਾ ਵੀ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਆਪਣਾ ਕੀ ਹੈ, ਨਾਮ ਗੁਰ ਕਾ ਸੰਭਾਲੇ ਚਲ, ਯਹੀ ਹੈ ਦਾਮ ਗੁਟ ਬੰਧਨਾ। ਗੁਰਮੁਖਾਂ ਕੋਲ ਜਾ ਕੇ ਸ਼ਬਦ ਦੀ ਕਮਾਈ ਕਰੋ, ਨਾਮ ਦੀ ਕਮਾਈ ਕਰੋ, ਤਾਂ ਕਿ ਦੇਹ ਦੀਆਂ ਬੰਧਨਾਂ ਤੋਂ ਅਸੀਂ ਹਮੇਸ਼ਾ ਵਾਸਤੇ ਛੁਟਕਾਰਾ ਹਾਸਲ ਕਰ ਸਕੀਏ। ਇਸ ਵਾਸਤੇ ਮਹਾਤਮਾ ਸਾਨੂੰ ਜਨਮਾਂ ਜਨਮਾਂ ਦੇ ਸੁੱਤਿਆਂ ਹੋਇਆਂ ਨੂੰ ਜਗਾਉਣ ਵਾਸਤੇ ਆਉਂਦੇ ਹਨ ਕਿ ਇਸ ਮੌਕੇ ਤੋਂ ਤੁਹਾਨੂੰ ਹਰ ਇੱਕ ਨੂੰ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਹੈ। ਇਹਨੂੰ ਭੰਗ ਦੇ ਪਾੜੇ ਨਹੀਂ ਖੋਣਾ ਚਾਹੀਦਾ। ਅਸੀਂ ਇਤਨੇ ਦੁਨੀਆ ਦੇ ਧੰਦਿਆਂ ਅੰਦਰ ਬਿਜ਼ੀ ਹੋ ਜਾਂਦੇ ਹਾਂ, ਕੰਮਾਂ ਕਾਜਾਂ ਦੇ ਗੁਲਾਮ ਬਣ ਜਾਂਦੇ ਹਾਂ ਕਿ ਸਾਡੇ ਕੋਲ ਸੋਚਣ ਦੀ ਫੁਰਸਤ ਹੀ ਨਹੀਂ ਹੁੰਦੀ।
ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ, ਜ਼ਿਮੀਂਦਾਰ ਕਹਿੰਦਾ ਮੈਨੂੰ ਵੇਲ ਨਹੀਂ ਹੈ, ਡਾਕਟਰ ਕਹਿੰਦਾ ਮੈਨੂੰ ਵੇਲ ਨਹੀਂ ਹੈ, ਪ੍ਰੋਫੈਸਰ ਕਹਿੰਦਾ ਮੈਨੂੰ ਵੇਲ ਨਹੀਂ ਹੈ, ਦੁਕਾਨਦਾਰ ਕਹਿੰਦਾ ਮੈਨੂੰ ਵੇਲ ਨਹੀਂ ਹੈ। ਤੇ ਵੇਲ ਹੈ ਇੱਥੇ ਦੁਨੀਆ ਵਿੱਚ ਕਿਹਨੂੰ? ਅਸੀਂ ਇਤਨੇ ਮਸ਼ੀਨ ਦੇ ਪੁਰਜ਼ੇ ਬਣ ਗਏ ਹਾਂ ਕਿ ਅਸੀਂ ਆਪਣੇ ਆਪ ਨੂੰ ਹੀ ਭੁੱਲ ਬੈਠੇ ਹਾਂ ਅਸੀਂ ਹੈ ਕੀ ਚੀਜ਼ ਹਾਂ। ਸਾਨੂੰ ਮਾਲਕ ਨੇ ਭੇਜਿਆ ਕਿਸ ਵਾਸਤੇ ਹੈ? ਇਹ ਰੋਟੀ ਕੱਪੜੇ ਖਾਣ ਪਾਣ ਵਾਸਤੇ, ਮੁੰਡੇ ਕੁੜੀਆਂ ਪੈਦਾ ਕਰਨ ਵਾਸਤੇ, ਐਸ਼-ਇਸ਼ਰਤ ਕਰਨ ਵਾਸਤੇ ਭੇਜਿਆ ਹੈ, ਜਾਂ ਇਹ ਇਨਸਾਨ ਦੇ ਜਾਮੇ ਦੇਣ ਦਾ ਮਾਲਕ ਦਾ ਕੋਈ ਹੋਰ ਵੀ ਮਤਲਬ ਹੈ, ਕੋਈ ਹੋਰ ਵੀ ਪਰਪਸ ਹੈ? ਅਸੀਂ ਇਸ ਚੀਜ਼ ਤੇ ਸੋਚ ਔਰ ਵਿਚਾਰ ਕਰਨ ਦੀ ਹੀ ਕੋਸ਼ਿਸ਼ ਨਹੀਂ ਕਰਦੇ। ਇਸ ਵਾਸਤੇ ਸਵਾਮੀ ਜੀ ਮਹਾਰਾਜ ਸਮਝਾਉਂਦੇ ਹਨ, ਬਣਾਓ ਕਾਜ ਕੁਛ ਆਪਣਾ। ਤੁਸੀਂ ਬਥੇਰੇ ਦੁਨੀਆ ਦੇ ਧੰਦੇ ਕਰ ਕਰਕੇ ਦੇਖ ਚੁੱਕੇ ਹੋ, ਕਦੇ ਆਪਣੇ ਮੁਤਲਕ ਵੀ ਸੋਚਣ ਦੀ ਕੋਸ਼ਿਸ਼ ਕਰੋ, ਵਿਚਾਰ ਕਰਨ ਦੀ ਕੋਸ਼ਿਸ਼ ਕਰੋ। मिली नर देह ये तुमको बनाओ काज कुछ अपना, बचो मत आए इस जग में, जानियो रैन का सुपना। ਹੁਣ ਆਪ ਸਮਝਾਉਂਦੇ ਹਨ, ਦੁਨੀਆ ਦੇ ਸੈਰ ਰੰਗ ਤਮਾਸ਼ੇ ਦੇਖ ਕੇ ਕਿਤੇ ਭੁੱਲ ਨਾ ਜਾਣਾ। ਇਹ ਦੁਨੀਆ ਬਹੁਤ ਸੁੱਖ ਦੀ ਨਗਰੀ ਹੈ। ਲੋਕਾਂ ਨੂੰ ਸੋਹਣਿਆਂ ਸੋਹਣਿਆਂ ਮਕਾਨਾਂ ਵਿੱਚ ਰਹਿੰਦੇ ਦੇਖ ਕੇ, ਅੱਛੇ ਅੱਛੇ ਜ਼ੇਵਰ ਪਾਏ ਦੇਖ ਕੇ, ਵੱਡੀਆਂ ਮੋਟਰਾਂ ਵਿੱਚ ਚੜ੍ਹਦੇ ਦੇਖ ਕੇ, 5 ਸਟਾਰ ਹੋਟਲਾਂ ਵਿੱਚ ਰਹਿੰਦੇ ਦੇਖ ਕੇ, ਕਿਤੇ ਮਨੇ ਤੁਹਾਡੇ ਮਨ ਵਿੱਚ ਖਿਆਲ ਹੋ ਜਾਵੇ ਬੜੀ ਸੁੱਖ ਦੀ ਨਗਰੀ ਹੈ, ਇੱਥੇ ਸਾਨੂੰ ਮਾਲਕ ਨੇ ਸ਼ਾਇਦ ਐਸ਼-ਇਸ਼ਰਤ ਕਰਨ ਵਾਸਤੇ ਭੇਜਿਆ ਹੈ। ਜਿਸ ਤਰ੍ਹਾਂ ਇੱਕ ਤਸਵੀਰ ਦੇ ਦੋ ਰੁਖ ਹੁੰਦੇ ਹਨ, ਸਾਹਮਣੀ ਤਰਫੋਂ ਦੇਖੋ ਬੜੀ ਖੂਬਸੂਰਤ ਪੇਂਟਿੰਗ ਨਜ਼ਰ ਆਉਂਦੀ ਹੈ, ਫਰੇਮ ਵੀ ਬੜਾ ਸੋਹਣਾ ਲੱਗਦਾ ਹੈ। ਪਿਛਲੀ ਤਰਫ ਚਲੇ ਜਾਓ, ਗੱਤਾ ਔਰ ਬਰੰਜੀਆਂ ਹੀ ਤੁਹਾਨੂੰ ਨਜ਼ਰ ਆਉਣਗੀਆਂ, ਬੜੀ ਬਦਨੁਮਾ ਲੱਗਦੀ ਹੈ। ਇਸੇ ਤਰ੍ਹਾਂ ਦੁਨੀਆ ਨੂੰ ਦੂਰੋਂ ਦੇਖੀਏ ਤਾਂ ਸ਼ਾਇਦ ਬਹੁਤ ਸੋਹਣੀ ਲੱਗਦੀ ਹੈ, ਅੰਦਰ ਵੜ ਕੇ ਦੇਖੋ ਦੁੱਖ ਹੀ ਦੁੱਖ, ਮੁਸੀਬਤਾਂ ਹੀ ਮੁਸੀਬਤਾਂ ਹਰ ਇੱਕ ਦੇ ਅੰਦਰੋਂ ਫੁੱਟ ਫੁੱਟ ਕੇ ਨਿਕਲਣ ਲੱਗੀਆਂ ਹੋਈਆਂ ਹਨ। ਇਸ ਵਾਸਤੇ ਮਹਾਤਮਾ ਪਿਆਲ, ਇਸੇ ਵਾਸਤੇ ਬਾਬਾ ਫਰੀਦ ਨੇ ਕਿਹਾ ਸੀ, ਮੈਂ ਜਾਣਾ ਦੁੱਖ ਮੁਝ ਕੋ ਦੁੱਖ ਸਵਾਇਆ ਜਗ, ਉੱਪਰ ਚੜ੍ਹ ਕੇ ਦੇਖਿਆ ਕਰ ਕਰ ਇਹੋ ਅਗ। ਬਾਬਾ ਫਰੀਦ ਕਹਿੰਦੇ, ਮੈਂ ਤਾਂ ਸੋਚਿਆ ਸੀ ਦੁਨੀਆ ਅੰਦਰ ਮੈਂ ਹੀ ਦੁਖੀ ਹਾਂ, ਮਹਾਤਮਾ ਨੂੰ ਕੀ ਦੁੱਖ ਹੋਵੇਗਾ, ਰੋਟੀ ਕੱਪੜੇ ਦਾ ਹੋਵੇਗਾ, ਚੌਂਪੜੀ ਦਾ ਹੋਵੇਗਾ, ਲੇਕਿਨ ਜਦੋਂ ਮੈਂ ਉੱਪਰ ਜਾ ਕੇ ਦੇਖਿਆ ਦੁਨੀਆ ਤੇ ਮੇਰੇ ਨਾਲੋਂ ਵੀ ਕਿਤੇ ਜ਼ਿਆਦਾ ਦੁਖੀ ਹੈ, ਸਭ ਖਾਸ਼ਾਂ ਤ੍ਰਿਸ਼ਨਾ ਦੀ ਅੱਗ ਵਿੱਚ ਸੜਨ ਲੱਗੇ ਹੋਏ ਹਨ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਨਕ ਦੁਖੀਆ ਸਭ ਸੰਸਾਰ ਸੋ ਸੁਖੀਆ ਜੋ ਨਾਮ ਆਦਾ। ਸਭ ਦੁਨੀਆ ਦੇ ਜੀਵ ਆਪੋ ਆਪਣੀ ਜਗ੍ਹਾ ਦੁੱਖਾਂ ਔਰ ਮੁਸੀਬਤਾਂ ਅੰਦਰ ਫਸੇ ਬੈਠੇ ਹਨ। ਅਸਲੀ ਸੁੱਖ ਔਰ ਸ਼ਾਂਤੀ ਉਸੇ ਨੂੰ ਹੈ ਜਿਹਨੇ ਰਚਨਾ ਚੋਂ ਆਪਣਾ ਖਿਆਲ ਕੱਢ ਕੇ ਮਾਲਕ ਦੇ ਭਗਤੀ ਔਰ ਮਾਲਕ ਦੇ ਪਿਆਰ ਵਿੱਚ ਲਗਾਇਆ ਹੋਇਆ ਹੈ। ਨਾ ਸੁੱਖ ਵਿੱਚ ਗ੍ਰਸਦੇ, ਨਾ ਸੁੱਖ ਛੱਡ ਗਿਆ, ਸੁੱਖ ਹੈ ਵਿੱਚ ਵਿਚਾਰ ਦੇ ਸੰਤਾਂ ਸ਼ਰਨ ਗਿਆ। ਮਹਾਤਮਾ ਖੋਲ ਖੋਲ ਕੇ ਸਮਝਾਉਂਦੇ ਹਨ, ਕਦੇ ਪੁੱਤਰਾਂ ਧੀਆਂ ਚੋਂ ਸੁੱਖ ਨਹੀਂ ਮਿਲਦਾ, ਗ੍ਰਸਤ ਚੋਂ ਸੁੱਖ ਨਹੀਂ ਮਿਲਦਾ, ਐਸ਼ੋ ਇਸ਼ਰਤ ਚੋਂ ਸੁੱਖ ਨਹੀਂ ਮਿਲਦਾ, ਧਨ ਦੌਲਤ ਚੋਂ ਸੁੱਖ ਨਹੀਂ ਮਿਲਦਾ। ਹਰ ਇੱਕ ਸੁੱਖ ਦੀ ਤਹਿ ਤੇ ਦੁੱਖ ਬੈਠਾ ਹੋਇਆ ਹੈ, ਮਨ ਵਿੱਚ ਭੈ ਬੈਠਾ ਹੋਇਆ ਹੈ, ਡਰ ਬੈਠਾ ਹੋਇਆ ਹੈ। ਇਹ ਜਿਹੜੇ ਮਾਲਿਕ ਨੇ ਦੁਨੀਆ ਦੀਆਂ ਨਿਆਮਤਾਂ ਇਤਨੀਆਂ ਮੈਨੂੰ ਦੇ ਦਿੱਤੀਆਂ ਹਨ, ਇੱਕ ਤੇ ਮੇਰੇ ਹੱਥੋਂ ਨਾ ਨਿਕਲ ਜਾ। ਜਿਸ ਚੀਜ਼ ਦਾ ਹਮੇਸ਼ਾ 24 ਘੰਟੇ ਸਾਨੂੰ ਡਰ ਲੱਗਾ ਹੋਇਆ ਹੈ, ਚੀਜ਼ ਕਿਤੇ ਮੇਰੇ ਹੱਥੋਂ ਨਾ ਨਿਕਲ ਜਾਵੇ, ਉਹ ਤਾਂ ਆਹਿਸਤਾ ਆਹਿਸਤਾ ਖੁਦ ਹੀ ਦੁੱਖ ਦਾ ਰੂਪ ਬਣ ਜਾਂਦੀ ਹੈ। ਇਸੇ ਵਾਸਤੇ ਸਹਿਜੋ ਬਾਈ ਨੇ ਕਿਹਾ ਸੀ, ਧਨਵੰਤੇ ਦੁਖੀਏ ਸਭੀ ਨਿਰਧਨ ਦੁੱਖ ਕਾ ਰੂਪ। ਜਿਨ੍ਹਾਂ ਕੋ ਬਹੁਤ ਜ਼ਿਆਦਾ ਧਨ ਦੌਲਤ ਜਾਇਦਾਦਾਂ ਵਗੈਰਾ ਹਨ, ਉਹ ਤਾਂ ਸਾਰੇ ਹੀ ਦੁਖੀ ਹਨ। ਕਿਉਂ? ਬੜੇ ਬੜੇ ਜੋ ਦਿਖੇ ਲੋਕ, ਗੁਰੂ ਨਾਨਕ ਸਾਹਿਬ ਕਹਿੰਦੇ, ਤਿੰਨ ਕੋ ਵਿਆਪੇ ਚਿੰਤਾ ਰੋਗ। ਉਹ ਤਾਂ ਮੈਂਟਲ ਡਿਪਰੈਸ਼ਨ ਦੇ ਮਾਰੇ ਹੋਏ ਹਨ, ਗੋਲੀਆਂ ਔਰ ਟੀਕਿਆਂ ਨਾਲ ਹੀ ਵਿਚਾਰੇ ਸੌਂਦੇ ਹਨ। ਡਾਕੂਆਂ ਤੋਂ ਡਰਨ ਲੱਗੇ ਹੋਏ ਹਨ, ਸੇਲ ਟੈਕਸ ਤੋਂ ਡਰਨ ਲੱਗੇ ਹੋਏ ਹਨ, ਇਨਕਮ ਟੈਕਸ ਤੋਂ ਡਰਨ ਲੱਗੇ ਹੋਏ ਹਨ, ਯਾਰਾਂ ਦੋਸਤਾਂ ਦੀ ਬੇਵਫਾਈ ਤੋਂ ਡਰਨ ਲੱਗੇ ਹੋਏ ਹਨ, ਮੀਆਂ ਬੀਵੀ ਪੁੱਤਰ ਧੀਆਂ ਦੇ ਬਲੈਕ ਮਨੀ ਤੋਂ ਝਗੜੇ ਹੋਣ ਲੱਗੇ ਹੋਏ ਹਨ। ਉਹ ਤਾਂ ਸੁੱਖ ਦਾ ਚੈਨ ਵਿਚਾਰੇ ਕਦੇ ਲੈ ਹੀ ਨਹੀਂ ਸਕਦੇ। ਔਰ ਨਿਰਧਨ ਦੁੱਖ ਕਾ ਰੂਪ, ਜਿਹਦੇ ਗਰੀਬ ਕੋਲ ਕੁਝ ਹੈ ਹੀ ਨਹੀਂ ਹੈ, ਜਿਹਨੂੰ ਖਾਣ ਪੀਣ ਦਾ ਹੀ ਫਿਕਰ ਪਿਆ ਹੋਇਆ ਹੈ, ਉਹਨੇ ਤਾਂ ਦੁਖੀ ਹੋਣਾ ਹੀ ਹੈ। ਸੋ ਮਹਾਤਮਾ ਦੇ ਕਹਿਣ ਦਾ ਮਤਲਬ ਕਿ ਇਹ ਦੁਨੀਆ ਕੋਈ ਸੁੱਖ ਦੀ ਨਗਰੀ ਨਹੀਂ ਹੈ, ਇੱਥੇ ਦੁੱਖ ਵੀ ਭੁਗਤਣੇ ਪੈਂਦੇ ਹਨ, ਇੱਥੇ ਮੁਸੀਬਤਾਂ ਵੀ ਭੁਗਤਣੀਆਂ ਪੈਂਦੀਆਂ ਹਨ।
ਕਿਉਂਕਿ ਇਹ ਜੋ ਵੀ ਥੋੜੇ ਬਹੁਤ ਸੁੱਖ ਨਜ਼ਰ ਆਉਂਦੇ ਹਨ, ਆਹਿਸਤਾ ਆਹਿਸਤਾ ਸਭ ਦੁੱਖਾਂ ਦੇ ਅੰਦਰ ਤਬਦੀਲ ਹੋਣੇ ਸ਼ੁਰੂ ਹੋ ਜਾਂਦੇ ਹਨ। ਕਿਉਂਕਿ ਜਿਨ੍ਹਾਂ ਚੀਜ਼ਾਂ 'ਚੋਂ ਆਪਾਂ ਸੁੱਖ ਢੂੰਡਦੇ ਹਾਂ, ਸਭ ਚੀਜ਼ਾਂ ਟੈਂਪਰੇਰੀ ਹਨ, ਆਰਜ਼ੀ ਹਨ। ਉਹਨਾਂ ਦਾ ਸੁੱਖ ਔਰ ਆਰਾਮ ਵੀ ਕੇਵਲ ਟੈਂਪਰੇਰੀ ਔਰ ਆਰਜ਼ੀ ਹੀ ਹੋ ਸਕਦਾ ਹੈ। ਇਸ ਵਾਸਤੇ ਮਹਾਤਮਾ ਕਹਿੰਦੇ ਇਹਨੂੰ ਸੁੱਖ ਦੀ ਨਗਰੀ ਸਮਝ ਕੇ ਇਹਦੇ ਨਾਲ ਮੋਹ ਨਾ ਪਾ ਬੈਠਣਾ, ਇਹਦੇ ਨਾਲ ਪਿਆਰ ਨਾ ਪਾ ਬੈਠਣਾ ਕਿ ਤੁਹਾਨੂੰ ਬਾਰ-ਬਾਰ ਇੱਥੇ ਜਨਮ ਲੈਣਾ ਪਵੇ। ਨਾ ਹੀ ਕੋਈ ਸੰਤ ਮਹਾਤਮਾ ਇਸ ਨੂੰ ਸੁੱਖ ਦੀ ਨਗਰੀ ਬਣਾਉਣ ਵਾਸਤੇ ਆਉਂਦੇ ਹਨ। ਮਹਾਤਮਾ ਤਾਂ ਸਾਨੂੰ ਇੱਥੋਂ ਕੱਢਣ ਵਾਸਤੇ ਆਉਂਦੇ ਹਨ, ਨਾ ਕਿ ਦੁਨੀਆ ਦੇ ਅੰਦਰ ਸੋਸ਼ਲ ਜਾਂ ਪੋਲੀਟੀਕਲ ਜਾਂ ਇਕਨੋਮਿਕ ਰਿਫਾਰਮਰ ਬਣ ਕੇ ਆਉਂਦੇ ਹਨ। ਇਹ ਦੁਨੀਆ ਤੇ ਇਸੇ ਤਰ੍ਹਾਂ ਰਹਿਣੀ ਹੈ। ਪਹਿਲਾਂ ਡੰਡਿਆਂ ਨਾਲ ਲੜ ਲੈਂਦੀ ਸੀ, ਤਲਵਾਰਾਂ ਨਾਲ ਲੜ ਲੈਂਦੀ ਸੀ, ਹੁਣ ਤੋਪਾਂ ਬੰਦੂਕਾਂ ਨਾਲ ਲੜ ਲੈਂਦੀ ਹੈ, ਕੱਲ੍ਹ ਨੂੰ ਹੋਰ ਗੈਸਾਂ ਨਾਲ ਲੜਨਾ ਸ਼ੁਰੂ ਕਰ ਦੇਵੇਗੀ। ਇੱਥੇ ਤਾਂ ਲੜਾਈ ਝਗੜੇ ਦੁਨੀਆ ਵਿੱਚ ਹਮੇਸ਼ਾ ਹੀ ਰਹਿਣੇ ਹਨ। ਸੋ ਮਹਾਤਮਾ ਇਹ ਨਹੀਂ ਕਹਿੰਦੇ ਕਿ ਤੁਸੀਂ ਇਸ ਨੂੰ ਸੁੱਖ ਦੀ ਨਗਰੀ ਬਣਾਉਣ ਦੀ ਕੋਸ਼ਿਸ਼ ਕਰੋ। ਮਹਾਤਮਾ ਕਹਿੰਦੇ ਦੁਨੀਆ ਦੇ ਕਾਂਟੇ ਤੁਹਾਡੇ ਕੋਲੋਂ ਇਕੱਠੇ ਕਦੇ ਨਹੀਂ ਹੋ ਸਕਦੇ। ਤੁਸੀਂ ਹਿੰਮਤ ਕਰੋ, ਆਪਣੇ ਪੈਰਾਂ ਅੰਦਰ ਬੂਟ ਪਾਓ ਤਾਂ ਕਿ ਦੁਨੀਆ ਦੇ ਦੁੱਖ ਸੁੱਖ ਤੁਹਾਡੇ ਪੈਰਾਂ ਤੇ ਅਸਰ, ਤੁਹਾਡੇ ਮਨ ਤੇ ਅਸਰ ਹੀ ਨਾ ਕਰਨ। ਤੁਸੀਂ ਉਸ ਰਸਤੇ ਤੇ ਚੱਲੋ ਜਿਸ ਰਸਤੇ ਤੇ ਚੱਲ ਕੇ ਦੁੱਖਾਂ ਔਰ ਸੁੱਖਾਂ ਤੋਂ ਹੀ ਤੁਹਾਡਾ ਖਿਆਲ ਉੱਚਾ ਨਿਕਲ ਜਾਵੇ। ਇਸੇ ਵਾਸਤੇ ਕਬੀਰ, ਇਸੇ ਵਾਸਤੇ स्वामी जी कहते हैं, तजो मन ये दुख सुख का धाम चढ़ कर लगो अब सतनाम। ये दुनिया के मालिक ने दुखा और सुखा की बनाई हुई है, क्योंकि पुन्ना और पापा करके इंसान का जामा मिलता है। दुख भी भुगतना पवेगा, थोड़े बहुत सुख भी स्वाद आ जाएंगे। अगर हमेशा सुखी रहना चाहते हो, चढ़ कर लगो अब सतनाम। वो सतनाम क्या मालिक की खोज करो, उहदे नाल वसाल करो। इसे वास्ते गुरु नानक साहब ने कहा सी, जिन्नी घर जाता अपना से सुखिए पाई। ਜਿਹੜੇ ਆਪਣੇ ਘਰ ਪਹੁੰਚ ਜਾਂਦੇ ਹਨ ਉਹ ਹਮੇਸ਼ਾ ਵਾਸਤੇ ਸੁਖੀ ਹੋ ਜਾਂਦੇ ਹਨ। ਆਪਣਾ ਘਰ ਕਿੱਥੇ ਹੈ? ਜਿੱਥੇ ਆਪਣਾ ਪਰਮਾਤਮਾ ਰਹਿੰਦਾ ਹੈ। ਸੋ ਆਤਮਾ ਪਰਮਾਤਮਾ ਦੀ ਭਗਤੀ ਕਰਕੇ ਹੀ ਸੁਹਾਗਣ ਹੋ ਸਕਦੀ ਹੈ। ਇਸ ਦਾ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਸਕਦਾ ਹੈ। ਇਸ ਵਾਸਤੇ स्वामी जी ਕਹਿੰਦੇ ਐਵੇਂ ਦੁਨੀਆ ਨੂੰ ਦੇਖ ਕੇ ਭੁੱਲੋ ਨਾ, ਇਹਦੇ ਅੰਦਰੋਂ ਸੁੱਖ ਨਹੀਂ ਮਿਲਣਾ। ਇਹ ਤਾਂ ਰਾਤ ਦੇ ਸੁਪਨ ਦੀ ਤਰ੍ਹਾਂ ਹੈ। ਰਾਤ ਦਾ ਸੁਪਨਾ 4, 5, 6 ਘੰਟੇ ਦਾ ਹੋਵੇਗਾ। ਇਹ ਜਿਹੜਾ ਦੁਨੀਆ ਦਾ ਸੁਪਨਾ ਹੈ ਇਹ 60-70 ਸਾਲ ਦਾ ਹੋਵੇਗਾ। ਨਾ ਇਸ ਦੁਨੀਆ ਦੀ ਕੋਈ ਅਸਲੀਅਤ ਹੈ, ਨਾ ਰਾਤ ਦੇ ਸੁਪਨੇ ਦੀ ਕੋਈ ਅਸਲੀਅਤ ਹੈ, ਕਿਉਂਕਿ ਹਰ ਇੱਕ ਨੇ ਨਾਸ਼ ਹੋ ਜਾਣਾ ਹੈ, ਹਰ ਇੱਕ ਨੇ ਫਲਾਹ ਹੋ ਜਾਣਾ ਹੈ। ਇਹ ਪੁੱਤਰ ਧੀਆਂ ਰਿਸ਼ਤੇਦਾਰ ਜੋ ਕੁਛ ਸਾਨੂੰ ਨਜ਼ਰ ਆਉਂਦੇ ਹਨ, ਸਭ ਨੇ ਸਾਡਾ ਸਾਥ ਛੱਡ ਦੇਣਾ ਹੈ। ਗੁਰੂ ਸਾਹਿਬ ਕਹਿੰਦੇ ਹਰ ਬਿਨ ਸਭ ਕੁਛ ਮੈਲਾ ਸੰਤੋ। ਮਾਲਕ ਦੇ ਬਗੈਰ ਸਭ ਮੈਲ ਹੈ, ਸਭ ਕੂੜ ਹੈ, ਸਭ ਨੇ ਤੁਹਾਡਾ ਸਾਥ ਛੱਡ ਦੇਣਾ ਹੈ। ਇਸੇ ਵਾਸਤੇ तुलसी साहब ने कहा सी, ध्यान गैरों का उठा उसको बिठाने के लिए। ਤੁਸੀਂ ਤਾਂ ਗੈਰਾਂ ਦੇ ਮੋਹ ਔਰ ਪਿਆਰ ਵਿੱਚ ਫਸੇ ਹੋਏ ਹੋ। ਅਗਰ ਉਹਨੂੰ ਆਪਣੇ ਹਿਰਦੇ ਅੰਦਰ ਬਿਠਾਉਣਾ ਚਾਹੁੰਦੇ ਹੋ, ਜਗ੍ਹਾ ਵੀ ਤਾਂ ਬਣਾਓ ਉਸ ਤੇ ਬਿਠਾਉਣ ਵਾਸਤੇ। ਤੁਹਾਡਾ ਹਿਰਦਾ ਤਾਂ ਗੈਰਾਂ ਦੇ ਮੋਹ ਔਰ ਪਿਆਰ ਨਾਲ ਭਰਿਆ ਹੋਇਆ ਹੈ, ਜਗ੍ਹਾ ਹੀ ਨਹੀਂ ਉਹ ਮਾਲਕ ਦੇ ਬੈਠਣ ਵਾਸਤੇ। ਤਾਂ ਮਾਲਕ ਤੁਹਾਡੇ ਹਿਰਦੇ ਵਿੱਚ ਬੈਠ ਕਿਸ ਤਰ੍ਹਾਂ ਸਕਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਮਾਇਆ ਮੋਹ ਸਭ ਜਗ ਸੋਇਆ, ਪਰਮ ਕਹੋ ਏਕੋ ਜਾਈ। ਸਾਰੇ ਦੁਨੀਆ ਦੇ ਜੀ ਮਾਇਆ ਦੇ ਜਾਲ ਵਿੱਚ ਫਸ ਕੇ ਮੋਹ ਦੀ ਮਿੱਠੀ ਨੀਂਦ ਸੁੱਤੇ ਬੈਠੇ ਹਨ। ਮਾਲਕ ਦਾ ਕਿਸੇ ਨੂੰ ਪਤਾ ਨਹੀਂ ਹੈ, ਮਾਲਕ ਦੀ ਭਗਤੀ ਤਰਫ ਕਿਸੇ ਦਾ ਖਿਆਲ ਹੀ ਨਹੀਂ ਜਾਂਦਾ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਕੂੜ ਕੂੜੇ ਨਿਉ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਜੇ ਦੋਸਤੀ ਸਭ ਜਗ ਚੱਲਣ ਹਾਰ। ਇਹ ਜਿਸਮ ਵੀ ਕੂੜ ਹੈ। ਅੱਗੇ स्वामी जी ਦੱਸਦੇ ਹਨ, ਜਿਸ ਦੁਨੀਆ ਦੇ ਮੋਹ ਔਰ ਪਿਆਰ ਵਿੱਚ ਫਸੇ ਹੋਏ ਹਾਂ ਉਹ ਵੀ ਕੂੜ ਹੈ, ਉਹਨੇ ਵੀ ਨਾਸ਼ ਹੋ ਜਾਣਾ ਹੈ। ਇਹ ਕੂੜ ਹਮੇਸ਼ਾ ਕੂੜ ਦੇ ਹੀ ਮੋਹ ਔਰ ਪਿਆਰ ਵਿੱਚ ਫਸਿਆ ਰਹਿੰਦਾ ਹੈ। स्वामी जी ਕਹਿੰਦੇ ਦੁਨੀਆ ਵਿੱਚ ਅੱਛੀ ਤਰ੍ਹਾਂ ਖੋਜ ਕਰਕੇ ਦੇਖੋ, ਨਜ਼ਰ ਮਾਰ ਕੇ ਦੇਖੋ, ਸਾਰੀ ਦੁਨੀਆ ਦੇ ਅੰਦਰ ਤੁਹਾਡੀ ਭਗਤੀ, ਤੁਹਾਡੇ ਪਿਆਰ, ਤੁਹਾਡੀ ਮੁਹੱਬਤ, ਤੁਹਾਡੇ ਆਪਣਾ ਬਣਾਉਣ ਵਾਸਤੇ ਕੋਈ ਚੀਜ਼ ਕਾਬਲ ਨਹੀਂ ਹੈ, ਕਿਉਂਕਿ ਹਰ ਇੱਕ ਨੇ ਤੁਹਾਡਾ ਸਾਥ ਛੱਡ ਦੇਣਾ ਹੈ। ਜਿਹੜਾ ਆਪਣਾ ਹੈ ਉਹਨੂੰ ਅਸੀਂ ਨਾ ਆਪਣਾ ਕਦੇ ਸਮਝਿਆ ਹੈ, ਨਾ ਆਪਣਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਨ੍ਹਾਂ ਨਾਲ ਗਰਜ਼ਾਂ ਦਾ ਪਿਆਰ ਹੈ, ਲੈਣੇ ਦੇਣੇ ਦਾ ਸੰਬੰਧ ਹੈ, ਉਹਨਾਂ ਨੂੰ ਗਲਤੀ ਨਾਲ ਆਪਣਾ ਸਮਝੀ ਬੈਠੇ ਹਾਂ। ਉਹ ਬਣਦੇ ਨਹੀਂ। ਅਸੀਂ ਇਸ ਵਾਸਤੇ ਦੁਨੀਆ ਦੇ ਜੀਵ ਦੁਖੀ ਆਉਂਦੇ ਹਾਂ, ਦੁਖੀ ਹੀ ਦੁਨੀਆ 'ਚੋਂ ਚਲੇ ਜਾਂਦੇ ਹਾਂ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਵਿਸ਼ਟਾ ਕੇ ਕੀੜੇ ਵਿਸ਼ਟਾ ਕਮਾਵੇਂ, ਵਿਸ਼ਟਾ ਮਾਹੀ ਪਚਾਵਣਿਆ। ਅਸੀਂ ਤਾਂ ਦੁਨੀਆ ਦੇ ਜੀਵ ਗੰਦਗੀ ਦੇ ਕੀੜੇ ਹਾਂ।
ਗੰਦਗੀ ਵਿੱਚ ਹੀ ਪੈਦਾ ਹੁੰਦੇ ਹਾਂ, ਗੰਦਗੀ ਹੀ ਖਾਂਦੇ ਹਾਂ, ਗੰਦਗੀ ਇਕੱਠੀ ਕਰੀ ਜਾਂਦੇ ਹਾਂ, ਗੰਦਗੀ ਵਿੱਚ ਹੀ ਰਹਿੰਦੇ ਹਾਂ, ਅਖੀਰ ਇਸੇ ਗੰਦਗੀ ਵਿੱਚ ਮਰ ਜਾਂਦੇ ਹਾਂ। ਨਾ ਗੰਦਗੀ ਚੋਂ ਬਾਹਰ ਨਿਕਲੇ, ਨਾ ਸਾਨੂੰ ਖੁਸ਼ਬੂ ਆਈ, ਨਾ ਸਾਨੂੰ ਗੰਦਗੀ ਦਾ ਪਤਾ ਲੱਗਾ ਕਿ ਅਸੀਂ ਕਿਹੜੀ ਗੰਦਗੀ ਵਿੱਚ ਉਮਰ ਸਾਰੀ ਗੁਜ਼ਾਰ ਦਿੱਤੀ ਹੈ। ਜਿਹੜੀ ਆਪਣੀ ਚੀਜ਼ ਹੈ ਉਸ ਨੂੰ ਕਦੇ ਅਸੀਂ ਆਪਣਾ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਵਾਸਤੇ ਸਵਾਮੀ ਜੀ ਸਾਨੂੰ ਪਿਆਰ ਨਾਲ ਸਮਝਾਉਂਦੇ ਹਨ, ਇਹ ਤਾਂ ਸੁਪਨੇ ਵਾਂਗੂ ਤੁਸੀਂ ਫਸੇ ਹੋਏ ਹੋ, ਜਿਨ੍ਹਾਂ ਚੀਜ਼ਾਂ ਦੇ ਮੋਹ ਔਰ ਪਿਆਰ ਵਿੱਚ ਫਸ ਚੁੱਕੇ ਹੋ, ਇਹਨਾਂ ਦੀ ਕੋਈ ਅਸਲੀਅਤ ਨਹੀਂ ਹੈ, ਇਹਨਾਂ ਨੇ ਸਭ ਨੇ ਤੁਹਾਡਾ ਸਾਥ ਛੱਡ ਦੇਣਾ ਹੈ। बचो मत आए इस जग में, जानियो रैन का सपना, देह और ग्रह सब झूठा, परम में काहे को खपना। ਹੋਰ ਜ਼ਿਆਦਾ ਖੋਲਦੇ ਹਨ ਸਵਾਮੀ ਜੀ, ਕਹਿੰਦੇ ਹਨ ਦੇਹ ਔਰ ਗ੍ਰਹਿ ਸਭ ਝੂਠਾ। ਜਿਤਨਾ ਸਾਡਾ ਇਸ ਦੁਨੀਆ ਨਾਲ ਅੱਜ ਤਲਕ ਹੈ, ਰਿਸ਼ਤਾ ਹੈ, ਇਹ ਸਾਡੇ ਸਰੀਰ ਦੇ ਕਾਰਨ ਹੈ। ਜਿਤਨਾ ਚਿਰ ਸਰੀਰ ਵਿੱਚ ਬੈਠੇ ਹਾਂ, ਪੁੱਤਰ ਧੀਆਂ ਰਿਸ਼ਤੇਦਾਰ ਵੀ ਆਪਣੇ ਨਜ਼ਰ ਆਉਂਦੇ ਹਨ, ਮਾਤਾ ਪਿਤਾ ਵੀ ਆਪਣੇ ਨਜ਼ਰ ਆਉਂਦੇ ਹਨ, ਯਾਰ ਦੋਸਤ ਵੀ ਆਪਣੇ ਨਜ਼ਰ ਆਉਂਦੇ ਹਨ, ਭੈਣ ਭਾਈ ਵੀ ਆਪਣੇ ਨਜ਼ਰ ਆਉਂਦੇ ਹਨ, ਕੌਮ ਵੀ ਆਪਣੀ ਹੈ, ਮਜ਼ਹਬ ਵੀ ਆਪਣਾ ਹੈ, ਮੁਲਕ ਵੀ ਆਪਣਾ ਹੈ, ਧਨ ਦੌਲਤ ਵੀ ਆਪਣਾ ਹੈ। ਗਰਜ਼ੇ ਕਿ ਹਰ ਚੀਜ਼ ਨੂੰ ਅਸੀਂ ਆਪਣਾ ਸਮਝੀ ਬੈਠੇ ਹਾਂ। ਜਦੋਂ ਦੇਹ ਦਾ ਸਾਥ ਛੁੱਟ ਜਾਵੇਗਾ, ਦੇਖ ਲਓ ਹਰ ਇੱਕ ਚੀਜ਼ ਤੋਂ ਲਾ ਤਲਕ ਹੋ ਕੇ ਖੜੇ ਹੋ ਜਾਂਦੇ ਹਾਂ। ਇਹ ਜਿਹੜੀ ਦੇਹ ਹੈ, ਜਿਸ ਕਰਕੇ ਅਸੀਂ ਦੁਨੀਆ ਦੇ ਚੀਜ਼ਾਂ ਨੂੰ, ਸ਼ਕਲਾਂ ਨੂੰ ਆਪਣਾ ਬਣਾਉਣ ਲੱਗੇ ਹੋਏ ਹਾਂ, ਕਿਆ ਇਹ ਦੇਹ ਸਾਡੀ ਹੈ? ਇਹ ਵੀ ਤਾਂ ਕਾਲ ਦਾ ਪਿੰਜਰਾ ਹੈ, ਕਿਰਾਏ ਦਾ ਮਕਾਨ ਹੈ, ਪਰਾਇਆ ਮਕਾਨ ਹੈ। ਕਿਸੇ ਨੂੰ 50-60 ਸਾਲ ਵਾਸਤੇ ਮਿਲੀ ਹੈ, ਕਿਸੇ ਨੂੰ 80-90 ਸਾਲ ਵਾਸਤੇ ਮਿਲੀ ਹੈ। ਜਿਤਨੇ ਜਿਤਨੇ ਸਵਾਸ ਮਾਲਕ ਨੇ ਬਖਸ਼ੇ ਹਨ, ਭੁਗਤਣ ਤੋਂ ਬਾਅਦ ਹਰ ਇੱਕ ਨੇ ਦੇਹ ਨੂੰ ਇੱਥੇ ਹੀ ਛੱਡ ਜਾਣਾ ਹੈ। ਕਿਸੇ ਦੀ ਅਗਨੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ, ਕਿਸੇ ਦੀ ਮਿੱਟੀ ਦੇ ਸਪੁਰਦ ਹੋ ਕੇ ਰਹਿ ਜਾਂਦੀ ਹੈ। ਇਸ ਵਾਸਤੇ ਸਵਾਮੀ ਜੀ ਖਬਰਦਾਰ ਕਰਦੇ ਹਨ, ਜੀ ਦੇਹ ਹੀ ਤੁਹਾਡਾ ਸਾਥ ਨਹੀਂ ਦਿੰਦੀ। ਤੁਸੀਂ ਸੋਚ ਕੇ ਦੇਖੋ, ਦੁਨੀਆ ਅੰਦਰੋਂ ਕਿਹੜੀ ਚੀਜ਼ ਤੁਹਾਡਾ ਸਾਥ ਦੇਵੇਗੀ? ਇਹ ਜਿਹੜੇ ਦੇਹ ਦੇ ਅੰਗ ਹਨ, ਦੇਹ ਦੇ ਹਿੱਸੇ ਹਨ, ਇਹ ਤਾਂ ਜੀਂਦੇ ਜੀ ਹੀ ਸਾਨੂੰ ਖਬਰਦਾਰ ਕਰੀ ਜਾ ਰਹੇ ਹਨ ਕਿ ਭਰਾਵਾ ਤੇਰਾ ਅਸੀਂ ਸਾਥ ਛੱਡਣ ਲੱਗੇ ਹਾਂ। ਅੱਖਾਂ ਦੀ ਜੋਤ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੀ ਹੈ, ਨੱਕ 'ਚੋਂ ਤੁਸੀਂ ਦੇਖ ਲਓ ਸਾਹ ਆਉਣਾ ਮੁਸ਼ਕਿਲ ਹੋ ਜਾਂਦਾ ਹੈ, ਪੇਟ ਖਾਣਾ ਹਜ਼ਮ ਨਹੀਂ ਕਰਦਾ, ਗਲੇ 'ਚੋਂ ਆਵਾਜ਼ ਨਹੀਂ ਨਿਕਲਦੀ, ਸਿਰ ਦੀ ਯਾਦਦਾਸ਼ਤ ਖਤਮ ਹੋ ਜਾਂਦੀ ਹੈ, ਸਿਰ ਕੰਬਣਾ ਸ਼ੁਰੂ ਹੋ ਜਾਂਦਾ ਹੈ, ਪੇਟ ਵਿੱਚ ਖਾਣਾ ਹਜ਼ਮ ਨਹੀਂ ਹੁੰਦਾ, ਗੋਡੇ ਸਾਡਾ ਭਾਰ ਨਹੀਂ ਸਹਾਰਦੇ ਔਰ ਗੋਡਿਆਂ 'ਤੇ ਹੱਥ ਰੱਖ ਕੇ ਉੱਠਦੇ ਹਾਂ, ਸੋਟੀਆਂ ਲੈ ਕੇ ਤੁਰਦੇ ਹਾਂ। ਜਿਸਮ ਦੇ ਹਿੱਸੇ ਤਾਂ ਸਾਨੂੰ ਜੀਂਦੇ ਜੀ ਹੀ ਜਵਾਬ ਦੇਈ ਜਾਂਦੇ ਹਨ, ਪਿੱਛੋਂ ਕਿਹੜੀ ਚੀਜ਼ ਸਾਡੀ ਆਪਣੀ ਬਣੇਗੀ? ਇਸ ਵਾਸਤੇ ਸਵਾਮੀ ਜੀ ਕਹਿੰਦੇ ਹਨ, ਤੁਸੀਂ ਦੇਹ ਦੇ ਮਾਨ ਕਰਕੇ ਇਹਨਾਂ ਚੀਜ਼ਾਂ ਨੂੰ ਆਪਣਾ ਸਮਝੀ ਬੈਠੇ ਹੋ, ਦੇਹ ਹੀ ਤੁਹਾਨੂੰ ਅਖੀਰ ਧੋਖਾ ਦੇ ਜਾਣਾ ਹੈ। ਔਰ ਇਹ ਜਿਹੜਾ ਗ੍ਰਹਿ ਦੁਨੀਆ ਦੀ ਧਨ ਦੌਲਤ ਹੈ, ਜਾਇਦਾਦਾਂ ਹਨ, ਮਿੱਲਾਂ ਹਨ, ਹਵੇਲੀਆਂ ਹਨ, ਠਾਠ ਵਗੈਰਾ ਹੈ, ਜੇ ਇਹਨਾਂ ਨੇ ਸਾਡੇ ਬਜ਼ੁਰਗਾਂ ਦਾ ਸਾਥ ਨਹੀਂ ਦਿੱਤਾ, ਇਹ ਰਜਿਸਟਰੀਆਂ, ਇਹ ਇੰਤਕਾਲ ਸਾਡੇ ਬਜ਼ੁਰਗਾਂ ਦੇ ਨਾਂ ਨਹੀਂ ਅਸੀਂ ਰਹਿਣ ਦਿੱਤੇ, ਸਾਡੇ ਨਾਂ ਸਾਡੇ ਬੱਚਿਆਂ ਨੇ ਕਿੱਥੇ ਰਹਿਣ ਦੇਣੇ ਹਨ? ਇਸ ਵਾਸਤੇ ਜੇ ਉਹਨਾਂ ਦੀ ਨਹੀਂ ਬਣ ਸਕੀਆਂ, ਇਹ ਸਾਡੇ ਕਦੋਂ ਬਣਨੀਆਂ ਹਨ? ਇਹ ਤਾਂ ਬਦਲਦੀਆਂ ਹੀ ਰਹਿਣੀਆਂ ਹਨ। ਜੇ ਚੀਜ਼ਾਂ ਸਾਡੀਆਂ ਹੁੰਦੀਆਂ ਜਾਂ ਕਿਸੇ ਦੀਆਂ ਬਣ ਸਕਦੀਆਂ ਹੁੰਦੀਆਂ, ਤੁਸੀਂ ਦੇਖੋ ਸਾਡੇ ਹਿੱਸੇ ਵਿੱਚ ਆਉਣੀਆਂ ਸੀ, ਲੋਕਾਂ ਨੇ ਪਹਿਲਾਂ ਹੀ ਬੁੱਕ ਕਰਕੇ ਭੇਜ ਛੱਡਣੀਆਂ ਸੀ। ਇਸ ਵਾਸਤੇ ਸਵਾਮੀ ਜੀ ਸਾਨੂੰ ਖਬਰਦਾਰ ਕਰਦੇ ਹਨ, ਕਿੰਨਾ ਚੀਜ਼ਾਂ ਨੂੰ ਤੁਸੀਂ ਆਪਣਾ ਸਮਝੀ ਬੈਠੇ ਹੋ। ਕਿਸ ਧਨ ਦੌਲਤ ਵਾਸਤੇ, ਜਾਇਦਾਦਾਂ ਵਾਸਤੇ ਤੁਸੀਂ ਇੱਕ ਦੂਸਰੇ ਨਾਲ ਨਫ਼ਰਤ ਕਰਨ ਲੱਗੇ ਹੋਏ ਹੋ, ਇੱਕ ਦੂਸਰੇ ਨਾਲ ਝਗੜੇ ਕਰਨ ਲੱਗੇ ਹੋਏ ਹੋ, ਜਿਨ੍ਹਾਂ ਨੇ ਕਿਸੇ ਦੇ ਨਾਲ ਅਖੀਰ ਨਹੀਂ ਜਾਣਾ, ਸਭ ਇੱਥੇ ਹੀ ਛੱਡ ਕੇ ਚਲੇ ਜਾਣਾ ਹੈ। ਕਹਿੰਦੇ ਭਰਮ में काहे को खपना, सब भरम है, सब ने नाश हो जाना है, सब ने फलाह हो जाना है। ਸਵਾਮੀ ਜੀ ਭਰਮ ਕਹਿੰਦੇ ਹਨ, ਗੁਰੂ ਨਾਨਕ ਸਾਹਿਬ ਦੂਜਾ ਕਹਿੰਦੇ ਹਨ, ਤੁਲਸੀ ਸਾਹਿਬ ਗੈਰ ਕਹਿੰਦੇ ਹਨ। ਸਭ ਮਹਾਤਮਾ ਦਾ ਇੱਕੋ ਹੀ ਮਤਲਬ ਹੈ ਕਿ ਸਾਡਾ ਇਹਦੇ ਵਿੱਚ ਕੁਝ ਵੀ ਨਹੀਂ ਹੈ, ਇੱਥੋਂ ਲਈਆਂ ਹਨ, ਇੱਥੇ ਹੀ ਛੱਡ ਕੇ ਚਲੇ ਜਾਣੀਆਂ ਹਨ। ਇਹ ਕਦੇ ਵੀ ਕਿਸੇ ਦੀਆਂ ਨਹੀਂ ਬਣੀਆਂ, ਨਾ ਕਦੇ ਕਿਸੇ ਦੀਆਂ ਬਣ ਹੀ ਸਕਦੀਆਂ ਹਨ। ਸੋ ਮਹਾਤਮਾ ਦੇ ਕਹਿਣ ਦਾ ਮਤਲਬ ਇਹੋ ਹੀ ਹੈ ਕਿ ਜਿਹੜੀ ਚੀਜ਼ ਸਾਡੀ ਆਪਣੀ ਹੈ,
ਜਿਹੜੀ ਆਪਣੀ ਬਣ ਸਕਦੀ ਹੈ, ਆਪਣੀ ਬਣਾਉਣੀ ਚਾਹੀਦੀ ਹੈ, ਉਹਨੂੰ ਆਪਣਾ ਸਮਝੋ, ਉਹਨੂੰ ਆਪਣਾ ਬਣਾਓ, ਉਹਦੇ ਨਾਲ ਪਿਆਰ ਕਰੋ, ਉਹਦੀ ਭਗਤੀ ਕਰੋ, ਉਹਦੇ ਨਾਲ ਵਸਾਲ ਕਰੋ। ਜਿਹੜੀਆਂ ਤੁਹਾਡੀਆਂ ਹੈ ਹੀ ਨਹੀਂ, ਤੁਹਾਡੀਆਂ ਬਣਨੀਆਂ ਹੀ ਨਹੀਂ, ਤੁਹਾਡੀਆਂ ਬਣ ਸਕਦੀਆਂ ਹੀ ਨਹੀਂ, ਉਹਨਾਂ ਵਾਸਤੇ ਕਿਉਂ ਭਟਕਦੇ ਫਿਰਦੇ ਹੋ, ਉਹਨਾਂ ਵਾਸਤੇ ਕਿਉਂ ਤੜਫਦੇ ਫਿਰਦੇ ਹੋ। देह और ग्रह सब झूठा, परम में काहे को खपना। जीव सब लोभ में फूले, काल से कोई नहीं बचना। ਅੱਗੇ तृष्णा अगन जग जारा, पड़ा सब जीव को तपना। ਬੜਾ ਸੁੰਦਰ ਉਪਦੇਸ਼ ਕਰਦੇ ਹਨ ਕਿ ਜੋ ਮਰਜ਼ੀ ਸਾਨੂੰ ਦੁਨੀਆ ਅੰਦਰ ਪਰਮਾਤਮਾ ਦੇ ਦੇਵੇ, ਅੱਜ ਤੱਕ ਕਦੇ ਸਾਡੇ ਮਨ ਵਿੱਚ ਸੰਤੋਖ ਨਹੀਂ ਆਇਆ, ਕਦੇ ਸਾਡੇ ਮਨ ਸਬਰ ਨਹੀਂ ਆਇਆ। ਅਗਰ ਮਾਲਿਕ ਨੇ ਲੱਖ ਦੇ ਦਿੱਤਾ ਹੈ, ਅਸੀਂ 10 ਲੱਖ ਮੰਗਣ ਲੱਗੇ ਹੋਏ ਹਾਂ। 10 ਲੱਖ ਦੇ ਦੇਵੇ ਸਾਨੂੰ ਕਰੋੜ ਚਾਹੀਦਾ ਹੈ, ਕਰੋੜ ਦੇ ਦੇਵੇ ਸਾਨੂੰ 10 ਕਰੋੜ ਚਾਹੀਦਾ ਹੈ। ਇੱਕ ਮਕਾਨ ਸੋਹਣਾ ਰਹਿਣ ਨੂੰ ਦੇ ਦੇਵੇ ਸਾਨੂੰ ਪਹਾੜ ਤੇ ਵੀ ਚਾਹੀਦਾ ਹੈ। 2 ਮਕਾਨ ਦੇ ਦੇਵੇ, ਤੀਜਾ ਅਸੀਂ ਦਿੱਲੀ ਵਿੱਚ ਵੀ ਗੈਸਟ ਹਾਊਸ ਬਣਾਉਣਾ ਚਾਹੁੰਦੇ ਹਾਂ। ਸੋ ਸਾਡੇ ਮਨ ਵਿੱਚ ਸਬਰ ਨਹੀਂ ਕਦੇ ਆਉਂਦਾ, ਸੰਤੋਖ ਨਹੀਂ ਕਦੇ ਆਉਂਦਾ। ਸਵਾਮੀ ਜੀ ਕਹਿੰਦੇ ਲੋਭ ਰੂਪੀ ਕੁੱਤਾ ਤਾਂ ਤੁਹਾਡੇ ਅੰਦਰ ਭੌਂਕਦਾ ਹੀ ਰਹਿਣਾ ਹੈ, ਇਹਨੇ ਕਦੇ ਚੁੱਪ ਹੀ ਨਹੀਂ ਆਉਣਾ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸਾਕਤ ਨਰ ਪ੍ਰਾਣੀ ਸਦ ਭੂਖੇ ਨਿਤ ਭੂਖਣ ਭੂਖ ਕਰੀਜੇ, ਤਾਵ ਤਾਏ ਤਾਏ ਪ੍ਰੀਤ ਮਾਇਆ ਲਖ ਕੋਸਣ ਕੋ ਬਿਥ ਦੀਜੇ। ਗੁਰੂ ਸਾਹਿਬ ਕਹਿੰਦੇ ਜਿਹੜੇ ਮਨਮੁਖ ਲੋਕਾਂ ਨੂੰ ਹਮੇਸ਼ਾ ਭੁੱਖੇ ਹਨ, ਉਹਨਾਂ ਨੇ ਭੁੱਖੇ ਹੀ ਰਹਿਣਾ ਹੈ। ਜਦੋਂ ਵੀ ਮਾਲਕ ਅੱਗੇ ਕਿਤੇ 2 ਹੱਥ ਜੋੜਦੇ ਹਨ, ਦੁਨੀਆ ਦੀਆਂ ਖਾਸ਼ਾਂ ਪੂਰੀਆਂ ਕਰਨ ਵਾਸਤੇ, ਦੁਨੀਆ ਦੀਆਂ ਤ੍ਰਿਸ਼ਨਾ ਪੂਰੀਆਂ ਕਰਨ ਵਾਸਤੇ। ਜੋ ਕੁਛ ਮਾਲਕ ਨੇ ਦਿੱਤਾ ਹੈ ਉਹ ਕਦੇ ਉਹਨਾਂ ਨੇ ਸ਼ੁਕਰ ਨਹੀਂ ਕੀਤਾ। ਉਹ ਨੀਚੇ ਦੀ ਤਰਫ ਕਦੇ ਨਹੀਂ ਦੇਖਦੇ ਕਿ ਮੈਨੂੰ ਮਾਲਕ ਨੇ ਕਿੰਨਾ ਸੋਹਣਾ ਮਕਾਨ ਦਿੱਤਾ ਹੈ, ਅੱਧੀ ਦੁਨੀਆ ਬਾਹਰ ਸੜਕਾਂ ਤੇ ਸੌਣ ਲੱਗੀ ਹੋਈ ਹੈ। ਮੈਨੂੰ ਮਾਲਕ ਨੇ ਕਿੰਨਾ ਸੋਹਣਾ ਖਾਣ ਨੂੰ ਦਿੱਤਾ ਹੈ, ਲੋਕ ਅੱਧੀ ਦੁਨੀਆ ਭੁੱਖੀ ਰਾਤ ਨੂੰ ਸੌਂਦੀ ਹੈ। ਮੇਰੇ ਕੋਲ ਕਿਤਨੇ ਕੱਪੜੇ ਪਾਉਣ ਦੇ ਜੋੜੇ ਪਏ ਹੋਏ ਹਨ, ਲੋਕਾਂ ਕੋਲ ਫਟੇ ਪੁਰਾਣੇ ਕੁੜਤੇ ਪਜਾਮਾ ਵੀ ਇੱਕ ਜੋੜਾ ਨਹੀਂ ਹੈ। ਮੇਰੇ ਕੋਲ ਕਿਤਨੀ ਅੱਛੀ ਨੌਕਰੀ ਹੈ, ਲੋਕਾਂ ਨੂੰ ਕਲਰਕੀ ਦੀ ਨੌਕਰੀ, ਚਪੜਾਸੀ ਦੀ ਨੌਕਰੀ ਨਹੀਂ ਮਿਲਦੀ। ਉਹਨਾਂ ਨੇ ਕਦੇ ਪਰਮਾਤਮਾ ਦਾ ਇਹਨਾਂ ਗੱਲਾਂ ਤੇ ਸ਼ੁਕਰ ਨਹੀਂ ਕੀਤਾ। ਉਹ ਉੱਪਰ ਨੂੰ ਹੀ ਮੂੰਹ ਕਰੀ ਬੈਠੇ ਹਨ, ਹੋਰ ਉੱਚੀ ਕੁਰਸੀ ਚਾਹੀਦੀ ਹੈ, ਹੋਰ ਉੱਚੀ ਕੁਰਸੀ ਚਾਹੀਦੀ ਹੈ, ਹੋਰ ਉੱਚੀ ਕੁਰਸੀ ਚਾਹੀਦੀ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਮਨ ਵਿੱਚ ਤਾਂ ਤੁਹਾਡੇ ਕਦੇ ਸੰਤੋਖ ਆਉਣਾ ਹੀ ਨਹੀਂ। ਇਹ ਲੋਭ ਰੂਪੀ ਕੁੱਤਾ ਤਾਂ ਸਾਡੇ ਅੰਦਰ ਭੌਂਕਦਾ ਹੀ ਰਹਿਣਾ ਹੈ। ਔਰ ਖਾਸ਼ਾ ਤ੍ਰਿਸ਼ਨਾ ਦੀ ਅੱਗ ਵਿੱਚ ਅਸੀਂ ਹਮੇਸ਼ਾ ਸੜਦੇ ਹੀ ਰਹਿੰਦੇ ਹਾਂ। ਇਹ ਖਾਸ਼ਾ ਤ੍ਰਿਸ਼ਨਾ ਨਾ ਅੱਜ ਤੱਕ ਕਦੇ ਕਿਸੇ ਦੀਆਂ ਪੂਰੀਆਂ ਹੋਈਆਂ ਹਨ, ਨਾ ਕਦੇ ਕਿਸੇ ਦੀਆਂ ਪੂਰੀਆਂ ਹੋ ਸਕਦੀਆਂ ਹਨ। ਜਿਹੜੀ ਚੀਜ਼ ਸਾਡੀ ਮਨ ਦੀ ਮਰਜ਼ੀ ਦੇ ਮੁਤਾਬਕ ਪੂਰੀ ਨਹੀਂ ਹੁੰਦੀ, ਦੇਖ ਲਓ ਉਹ ਸਾਡੇ ਵਾਸਤੇ ਦੁੱਖ ਦਾ ਕਾਰਨ ਬਣੀ ਬੈਠੀ ਹੈ। ਇਸੇ ਵਾਸਤੇ ਕਿਸੇ ਮਹਾਤਮਾ ਨੇ ਕਿਹਾ ਸੀ, ਆਸਾ ਪਰਬਤ ਜਿੰਨੀਆਂ ਮੌਤ ਨਾਮਾ ਹੇਠ। ਖਾਸ਼ਾ ਤ੍ਰਿਸ਼ਨਾ ਤਾਂ ਤੁਹਾਡੀਆਂ ਹਿਮਾਲਿਆ ਦੇ ਪਹਾੜ ਨਾਲੋਂ ਵੀ ਜ਼ਿਆਦਾ ਹਨ। ਮੌਤ ਪੈੜਾ ਹੇਠਾਂ ਖੜੀ ਹੈ, ਪਤਾ ਨਹੀਂ ਜ਼ਿੰਦਗੀ ਦੇ 4 ਸਾਲ ਹਨ ਕਿ 5 ਸਾਲ ਹਨ, ਕਿਹੜੇ ਵੇਲੇ ਭਰੇ ਪਰਿਵਾਰ ਨੂੰ ਛੱਡ ਕੇ ਜਾਣਾ ਹੈ। ਇਸ ਵਾਸਤੇ ਸਵਾਮੀ ਕਹਿੰਦੇ ਕਾਲ ਸੇ ਕੋਈ ਨਹੀਂ ਬਚਣਾ। ਮੌਤ ਦੇ ਵਕਤ ਤੁਸੀਂ ਕਿਸੇ ਚੀਜ਼ ਨੂੰ ਵੀ ਨਾਲ ਨਹੀਂ ਲਿਜਾ ਸਕਦੇ। ਜਿਤਨੀਆਂ ਮਰਜ਼ੀ ਖਾਸ਼ਾਂ ਕਰ ਲਓ, ਜਿਤਨੀਆਂ ਮਰਜ਼ੀ ਤ੍ਰਿਸ਼ਨਾ ਕਰ ਲਓ, ਜੋ ਮਰਜ਼ੀ ਤੁਸੀਂ ਇਕੱਠਾ ਕਰ ਲਵੋ, ਤੁਸੀਂ ਹੁਣ ਵੀ ਦੁਖੀ ਹੋ ਰਹੇ ਹੋ। ਮੌਤ ਤੋਂ ਬਾਅਦ ਵੀ ਅਗਰ ਇਕੱਠਾ ਕਰ ਲਵੋਗੇ ਤੁਹਾਡੇ ਨਾਲ ਚੀਜ਼ਾਂ ਨਹੀਂ ਜਾਣੀਆਂ। ਇਸ ਵਾਸਤੇ ਕਹਿੰਦੇ ਮਨ ਵਿੱਚ ਸਬਰ ਕਰਨਾ ਚਾਹੀਦਾ ਹੈ, ਮਨ ਵਿੱਚ ਸੰਤੋਖ ਕਰਨਾ ਚਾਹੀਦਾ ਹੈ। ਜੋ ਕੁਛ ਦੇਣਾ ਹੈ ਪਰਮਾਤਮਾ ਨੇ ਤੁਰਮਸਤਕ ਵਿੱਚ ਲਿਖ ਦਿੱਤਾ ਹੈ, ਉਹ ਜ਼ਰੂਰ ਮਿਲ ਜਾਣਾ ਹੈ। ਜੋ ਸਾਡੇ ਕਰਮਾਂ ਵਿੱਚ ਹੈ, ਨਸੀਬਾਂ ਵਿੱਚ ਹੈ, ਉਹ ਸਾਨੂੰ ਜ਼ਰੂਰ ਮਿਲ ਜਾਣਾ ਹੈ। ਉਸੇ ਤੇ ਸੰਤੋਖ ਕਰਨਾ ਚਾਹੀਦਾ ਹੈ, ਸਬਰ ਕਰਨਾ ਚਾਹੀਦਾ ਹੈ। ਮਾਲਕ ਨੂੰ ਪਤਾ ਹੈ ਕਿਹੜੀ ਚੀਜ਼ ਸਾਡੇ ਫਾਇਦੇ ਵਾਸਤੇ ਹੈ, ਕਿਹੜੀ ਚੀਜ਼ ਸਾਡੇ ਨੁਕਸਾਨ ਵਾਸਤੇ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਬਿਨ ਬੋਲੇ ਸਭ ਕੁਝ ਜਾਣਦਾ, ਕਿਸ ਆਗੇ ਕੀਜੀਏ ਅਰਦਾਸ। ਕਿਹੜੇ ਅੱਗੇ ਤੁਸੀਂ ਹੱਥ ਪੈਰ ਜੋੜ ਕੇ ਗੜਗੜਾਉਣ ਲੱਗੇ ਹੋਏ ਹੋ। ਮਾਲਕ ਨੂੰ ਸਭ ਪਤਾ ਹੈ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹਨੂੰ ਅਰਦਾਸਾਂ ਕਰਨ ਦੀ, ਪ੍ਰਾਰਥਨਾ ਕਰਨ ਦੀ ਲੋੜ ਨਹੀਂ ਪੈਂਦੀ। ਉਹ ਜਾਣਨਹਾਰ ਹੈ। ਅਗਰ ਦੇਣਹਾਰ ਹੈ ਤਾਂ ਜਾਣਨਹਾਰ ਵੀ ਹੈ। ਆਪੇ ਜੋ ਠੀਕ ਸਮਝੇਗਾ ਦੇ ਦੇਵੇਗਾ। ਸੋ ਮਨ ਵਿੱਚ ਸਬਰ ਰੱਖਣਾ ਚਾਹੀਦਾ ਹੈ, ਸੰਤੋਖ ਰੱਖਣਾ ਚਾਹੀਦਾ ਹੈ। ਅਗਰ ਸੁੱਖ ਹੈ ਉਹ ਸੰਤੋਖ ਵਿੱਚ ਹੈ, ਉਹ ਸ਼ਾਂਤੀ ਵਿੱਚ ਹੈ।
ਇਸ ਵਾਸਤੇ ਆਪ ਪਿਆਰ ਦੇ ਨਾਲ ਸਮਝਾਉਂਦੇ ਹਨ, ਮੌਤ ਤਾਂ ਸਭ ਨੂੰ ਆ ਜਾਣੀ ਹੈ, ਨਾਲ ਤਾਂ ਕੋਈ ਚੀਜ਼ ਵੀ ਨਹੀਂ ਜਾਣੀ, ਜੋ ਮਰਜ਼ੀ ਇਕੱਠਾ ਕਰ ਲਵੋ। ਇਹ ਜਿਹੜੀ ਖਾਸ਼ਨਾ ਤ੍ਰਿਸ਼ਨਾ ਦੀ ਅੱਗ ਵਿੱਚ ਬੈਠ ਕੇ ਦੁੱਖ ਭੁਗਤਣੇ ਪੈਂਦੇ ਹਨ, ਇਹ ਤੁਹਾਨੂੰ ਲਾਹੇ ਦੇ ਭੁਗਤਣੇ ਪੈਂਦੇ ਹਨ। ਤ੍ਰਿਸ਼ਨਾ ਅਗਨ ਜਗ ਜਾਰਾ, पड़ा सब जीव को तपना, नहीं कोई राह बचने की, जले सब नरक की अगना। जलेंगे आग में निस दिन, बहुर भोगे जन्म मरना। ਹੁਣ ਸਵਾਮੀ ਜੀ ਕਹਿੰਦੇ ਜਿਹੜੇ ਲੋਕ ਖਾਸ਼ਾਂ ਔਰ ਤ੍ਰਿਸ਼ਨਾ ਕਰਦੇ ਹਨ, ਇੱਕ ਤਾਂ ਇਸੇ ਜਨਮ ਵਿੱਚ ਦੁਖੀ ਰਹਿੰਦੇ ਹਨ ਕਿਉਂਕਿ ਉਹਨਾਂ ਦੀਆਂ ਖਾਸ਼ਾਂ ਪੂਰੀਆਂ ਨਹੀਂ ਹੁੰਦੀਆਂ। ਫਿਰ ਜੋ ਮਨ ਖਾਸ਼ਾਂ ਤ੍ਰਿਸ਼ਨਾ ਕਰ ਬੈਠਾ ਹੈ, ਉਹਨਾਂ ਨੂੰ ਭੁਗਤਣ ਵਾਸਤੇ ਕਿਸੇ ਨੂੰ ਨਰਕਾਂ ਵਿੱਚ ਜਾਣਾ ਪੈਂਦਾ ਹੈ, ਕਿਸੇ ਨੂੰ ਵਾਪਸ 84 ਦੇ ਜੇਲ੍ਹ ਖਾਨੇ ਵਿੱਚ ਆਉਣਾ ਪੈਂਦਾ ਹੈ। ਮਾਲਕ ਉੱਥੇ ਜਨਮ ਦਿੰਦਾ ਹੈ ਜਿੱਥੇ ਉਹ ਅੱਛੀ ਤਰ੍ਹਾਂ ਖਾਹਿਸ਼ ਤ੍ਰਿਸ਼ਨਾ ਨੂੰ ਪੂਰਾ ਕਰ ਸਕੇ। ਜਿਸ ਦਾ ਕੀ ਨਤੀਜਾ ਹੈ, ਉਹਨੂੰ ਫਿਰ ਵਾਪਸ ਜਨਮ ਲੈਣਾ ਪੈਂਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਦਿਨ ਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਏ ਖਾਏ। ਜੁਗਾਂ ਜੁਗਾਂ ਤੋਂ ਜਦੋਂ ਦੀ ਦੁਨੀਆ ਬਣੀ ਹੈ, ਇਹ ਪਰਮਾਤਮਾ ਅਸੀਂ ਦੁਨੀਆ ਦੇ ਜੀਵ ਤੇਰੇ ਕੋਲੋਂ ਮੰਗਦੇ ਚਲੇ ਆ ਰਹੇ ਹਾਂ, ਤੂੰ ਸਾਡੀਆਂ ਖਾਸ਼ਾਂ ਤ੍ਰਿਸ਼ਨਾ ਪੂਰੀਆਂ ਕਰਦਾ ਚਲਿਆ ਆ ਰਿਹਾ ਹੈ। ਜਿਹਦਾ ਕੀ ਨਤੀਜਾ ਹੈ, ਹਾਲੇ ਅਸੀਂ ਇਸੇ 84 ਦੇ ਜੇਲ੍ਹ ਖਾਨੇ ਵਿੱਚ ਫਸੇ ਹੋਏ ਹਾਂ। ਜਿਤਨਾ ਚਿਰ ਅਸੀਂ ਮਾਲਕ ਦੇ ਕੋਲੋਂ ਮਾਲਕ ਨੇ ਨਹੀਂ ਮੰਗਦੇ, ਅਸੀਂ ਮਾਲਕ ਦੇ ਭਗਤੀ ਅੰਦਰ ਕਦੇ ਕਾਮਯਾਬ ਨਹੀਂ ਹੋ ਸਕਦੇ। ਮੈਂ ਕਈ ਦਫਾ ਮਿਸਾਲ ਦਿੱਤੀ ਹੈ, ਇੱਕ ਬੱਚੇ ਨੂੰ ਅਸੀਂ ਆਇਆ ਦੇ ਨਾਲ ਖੇਡਣ ਵਾਸਤੇ ਭੇਜ ਦਿੰਦੇ ਹਾਂ। ਅਗਰ ਰੋਜ਼ ਬੱਚਾ ਰੋਂਦਾ ਹੈ, ਆਇਆ ਉਸ ਦਾ ਹਰ ਕਿਸਮ ਦਾ ਦਿਲ ਲਗਾਉਣ ਦੀ ਕੋਸ਼ਿਸ਼ ਕਰਦੀ ਹੈ, ਉਹਨੂੰ ਖਿਲੌਣਿਆਂ ਨਾਲ ਵੀ ਖਿਲਾਉਂਦੀ ਹੈ, ਮਠਿਆਈ ਵੀ ਦਿੰਦੀ ਹੈ, ਤੋਤਲੀਆਂ ਕਹਾਣੀਆਂ ਵੀ ਸੁਣਾਉਂਦੀ ਹੈ। ਅਗਰ ਉਹਦਾ ਦਿਲ ਲੱਗਾ ਹੋਇਆ ਹੈ, ਮਾਤਾ ਪਿਤਾ ਫਿਕਰ ਕਰਦਾ ਕੰਮ ਕਾਜ ਕਰਦੇ ਹਨ। ਅਗਰ ਬੱਚਾ ਕਿਸੇ ਚੀਜ਼ ਤੋਂ ਨਹੀਂ ਬਹਿਲਦਾ, ਮਾਤਾ ਪਿਤਾ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਭੱਜ ਕੇ ਚੁੱਕ ਕੇ ਛਾਤੀ ਨਾਲ ਲਗਾ ਲੈਂਦੇ ਹਨ। ਇਸੇ ਤਰ੍ਹਾਂ ਜਿਤਨਾ ਚਿਰ ਅਸੀਂ ਇਸ ਰਚਨਾ ਦੇ ਖਿਲੌਣਿਆਂ ਨਾਲ ਖੇਲਣ ਲੱਗੇ ਹੋਏ ਹਾਂ, ਉਹ ਮਾਲਕ ਵੀ ਸਾਨੂੰ ਭੁੱਲਿਆ ਬੈਠਾ ਹੈ। ਜਦੋਂ ਹਰ ਤਰਫੋਂ ਅਸੀਂ ਆਪਣਾ ਖਿਆਲ ਕੱਢ ਕੇ ਮਾਲਕ ਦੀ ਤਰਫ ਫੋਕਸ ਕਰ ਦੇਣਾ ਹੈ, ਉਹ ਵੀ ਸਾਡੇ ਤੇ ਦਇਆ ਮਿਹਰ ਕਰਕੇ ਸਾਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਤੁਧ ਬਿਨ ਹੋਰ ਕੁਛ ਮੰਗਣਾ ਸਿਰ ਦੁੱਖਾਂ ਕੇ ਦੁੱਖ। ਐ ਪਰਮਾਤਮਾ, ਤੇਰੇ ਕੋਲੋਂ ਅਗਰ ਹੋਰ ਕੋਈ ਰਚਨਾ ਦੀ ਚੀਜ਼ ਮੰਗਦੇ ਹਾਂ, ਅਸੀਂ ਦੁੱਖਾਂ ਨੂੰ ਮੰਗਣ ਲੱਗੇ ਹੋਏ ਹਾਂ, ਅਸੀਂ ਮੁਸੀਬਤਾਂ ਨੂੰ ਮੰਗਣ ਲੱਗੇ ਹੋਏ ਹਾਂ। ਸੁੱਖ ਤਾਂ ਤੇਰੀ ਗੋਦ ਵਿੱਚ ਹੈ, ਸੁੱਖ ਤਾਂ ਤੇਰੇ ਵਿਸਾਲ ਵਿੱਚ ਹੈ। ਤੇਰੇ ਬਗੈਰ ਦੁਨੀਆ ਵਿੱਚ ਕਿਸੇ ਨੂੰ ਸੁੱਖ ਨਹੀਂ ਮਿਲ ਸਕਦਾ, ਕਿਸੇ ਨੂੰ ਸ਼ਾਂਤੀ ਨਹੀਂ ਮਿਲ ਸਕਦੀ। ਇਸੇ ਵਾਸਤੇ ਸੰਤਾਂ ਮਹਾਤਮਾ ਨੇ ਇਸਤਰੀ ਔਰ ਪਤੀ ਦਾ ਰਿਸ਼ਤਾ ਕਹਿ ਕੇ ਯਾਦ ਕੀਤਾ ਹੈ। ਇਸਤਰੀ ਅਗਰ ਪਤੀ ਦੇ ਚਰਨਾਂ ਤੋਂ ਦੂਰ ਚਲੇ ਜਾਵੇਗੀ, ਜੋ ਮਰਜ਼ੀ ਤੁਸੀਂ ਦੁਨੀਆ ਦੀਆਂ ਨਿਆਮਤਾਂ ਉਹਨੂੰ ਦੇ ਦੇਵੋ, ਉਹਦੇ ਮਨ ਵਿੱਚ ਕਦੇ ਸੁੱਖ ਔਰ ਸ਼ਾਂਤੀ ਨਹੀਂ ਆ ਸਕਦੀ। ਉਹਨੂੰ ਤਾਂ ਪਤੀ ਦਾ ਪਿਆਰ ਚਾਹੀਦਾ ਹੈ, ਪਤੀ ਦਾ ਵਸਾਲ ਚਾਹੀਦਾ ਹੈ। ਰਾਮਾ ਕ੍ਰਿਸ਼ਨਾ ਮਿਸ਼ਨ ਵਾਲੇ ਇਸੇ ਵਾਸਤੇ ਮਾਤਾ ਔਰ ਬੇਟੇ ਦਾ ਰਿਸ਼ਤਾ ਕਹਿ ਕੇ ਯਾਦ ਕਰਦੇ ਹਨ। ਜੋ ਬੇਟੇ ਨੂੰ ਮਾਂ ਦੀ ਗੋਦ ਵਿੱਚ ਬੈਠ ਕੇ ਖੁਸ਼ੀ ਆਉਂਦੀ ਹੈ ਔਰ ਸਾਰੀ ਦੁਨੀਆ ਦਾ ਰਾਜ ਪਾਠ ਲੈ ਕੇ ਖੁਸ਼ੀ ਨਹੀਂ ਆਉਂਦੀ। ਕ੍ਰਾਈਸਟ ਨੇ ਬਾਪ ਔਰ ਬੇਟੇ ਦਾ ਰਿਸ਼ਤਾ ਕਹਿ ਕੇ ਯਾਦ ਕੀਤਾ ਹੈ। ਜਿਤਨਾ ਚਿਰ ਬੇਟੇ ਦੇ ਸਿਰ ਤੇ ਬਾਪ ਦਾ ਸਾਇਆ ਹੈ, ਬੇਟੇ ਨੂੰ ਕੀ ਫਿਕਰ ਹੈ, ਬਾਪ ਨੂੰ ਫਿਕਰ ਹੋਵੇਗਾ। ਸੋ ਇਸ ਵਾਸਤੇ ਮਹਾਤਮਾ ਕਹਿੰਦੇ ਹਨ, ਅਗਰ ਤੁਸੀਂ ਸੁੱਖ ਔਰ ਸ਼ਾਂਤੀ ਹਾਸਲ ਕਰਨੀ ਹੈ, ਉਹ ਤਾਂ ਮਾਲਕ ਦੀ ਗੋਦ ਵਿੱਚ ਜਾ ਕੇ ਹਾਸਲ ਕਰ ਸਕਦੇ ਹੋ, ਮਾਲਕ ਦੇ ਪਿਆਰ ਵਿੱਚ ਜਾ ਕੇ ਹਾਸਲ ਕਰ ਸਕਦੇ ਹੋ। जलेंगे आग में निस दिन, बहुर भोगे जन्म मरना। अटकते वे फिरे खानी, नहीं कुछ ठीक उन लगना। कहूँ क्या दुख वह भोगे, कहन में आ नहीं सकना। दया कर संत और सतगुर, बतावे नाम का जपना।
ਇਹਨਾਂ ਖਾਸ਼ਾਂ ਔਰ ਤਿਸ਼ਨਾਂ ਨੂੰ ਪੂਰਾ ਕਰਨ ਵਾਸਤੇ ਜਿਹੜਾ ਸਾਨੂੰ ਦੁਨੀਆ ਅੰਦਰ ਆ ਕੇ ਜਨਮ ਲੈਣਾ ਪੈਂਦਾ ਹੈ, ਜਿਨ੍ਹਾਂ ਜਾਮਿਆਂ ਵਿੱਚ ਜਾ ਕੇ ਸਾਨੂੰ ਪੈਦਾ ਹੋਣਾ ਪੈਂਦਾ ਹੈ। ਸਵਾਮੀ ਜੀ ਕਹਿੰਦੇ ਸੋਚ ਕੇ ਦੇਖੋ ਕਿਹੜੇ ਜਾਮੇ ਵਿੱਚ ਤੁਸੀਂ ਸੁੱਖ ਹਾਸਲ ਕਰ ਸਕਦੇ ਹੋ, ਕਿਹੜੇ ਜਾਮੇ ਵਿੱਚ ਤੁਸੀਂ ਸ਼ਾਂਤੀ ਹਾਸਲ ਕਰ ਸਕਦੇ ਹੋ। ਭੇਡਾਂ ਦੇ ਜਾਮੇ ਵਿੱਚ, ਮੁਰਗਿਆਂ ਦੇ ਜਾਮੇ ਵਿੱਚ, ਬੱਕਰੀਆਂ ਦੇ ਜਾਮੇ ਵਿੱਚ, ਜਿਨ੍ਹਾਂ ਦੇ ਗਲਿਆਂ ਤੇ ਤੁਹਾਡੇ ਪੇਟ ਦੀ ਖਾਤਰ ਹਜ਼ਾਰ ਛੁਰੀਆਂ ਦਿਨ ਰਾਤ ਚੱਲਣ ਲੱਗੀਆਂ ਹੋਈਆਂ ਹਨ। ਇਸ ਵਾਸਤੇ ਕਹਿੰਦੇ ਇਨਸਾਨ ਦੇ ਜਾਮੇ ਨੂੰ ਦੇਖੋ, ਜਿਹਨੂੰ ਆਪਾਂ ਟੌਪ ਆਫ ਦੀ ਕ੍ਰੀਏਸ਼ਨ ਵੀ ਕਹਿੰਦੇ ਹਾਂ, ਅਸ਼ਰਫੁਲ ਮਖਲੂਕਾਤ ਵੀ ਕਹਿੰਦੇ ਹਾਂ, ਨਲ ਨਰੈਣੀ ਦੇਹ ਵੀ ਕਹਿੰਦੇ ਹਾਂ। ਇੱਥੇ ਕਿਹੜਾ ਆ ਕੇ ਆਪਾਂ ਸੁੱਖ ਹਾਸਲ ਕਰਦੇ ਹਾਂ। ਕੋਈ ਬਿਮਾਰੀ ਹੱਥੋਂ ਤੰਗ ਆਇਆ ਬੈਠਾ ਹੈ, ਕੋਈ ਬੇਰੁਜ਼ਗਾਰੀ ਦੁਖੀ ਹੋ ਜਾਂਦਾ ਹੈ, ਕਿਸੇ ਦੀ ਔਲਾਦ ਨਹੀਂ, ਗਰੀਬ ਤੜਫਣ ਲੱਗਾ ਹੋਇਆ ਹੈ, ਕਿਸੇ ਨੂੰ ਔਲਾਦ ਨੇ ਸੂਲੀ ਤੇ ਚੁੱਕਿਆ ਹੋਇਆ ਹੈ, ਕਿਸੇ ਨੇ ਕਰਜ਼ਾ ਲੈਣਾ ਹੈ, ਕਿਸੇ ਨੇ ਕਰਜ਼ਾ ਦੇਣਾ ਹੈ। ਕੌਮਾਂ ਮਸਬਾਂ ਮੁਲਕਾਂ ਦੇ ਝਗੜੇ ਆਪਣਾ ਪਿੱਛਾ ਨਹੀਂ ਛੱਡਦੇ। ਕਿਤਨਿਆਂ ਗਰੀਬਾਂ ਦਾ ਖੂਨ ਹੈ, ਕਿਤਨੀਆਂ ਔਰਤਾਂ ਬੇਵਾ ਹਨ, ਕਿਤਨੇ ਬੱਚੇ ਯਤੀਮ ਹਨ। ਰੋਟੀ ਕੱਪੜੇ ਵਾਸਤੇ ਤਾਂ ਆਪਾਂ ਭਟਕਦੇ ਫਿਰਦੇ ਹਾਂ। ਉਸ ਤੋਂ ਜਦੋਂ ਇਨਸਾਨ ਦੇ ਜਾਮੇ ਦੀ ਇਹ ਦੁਰਦਸ਼ਾ ਔਰ ਹਾਲਤ ਹੈ, ਹੋਰ ਕਿਹੜੇ ਜਾਮੇ ਵਿੱਚ ਜਾ ਕੇ ਕਿਸੇ ਨੂੰ ਸੁੱਖ ਮਿਲੇਗਾ। ਇਸ ਵਾਸਤੇ ਮਹਾਤਮਾ ਜਦੋਂ ਸਾਡੀ ਹਾਲਤ ਦੇਖਦੇ ਹਨ ਕਿ ਅਸੀਂ ਦੁਨੀਆ ਦੇ ਜੀਵ ਇਨਸਾਨ ਦਾ ਜਾਮਾ ਵੀ ਹਾਸਲ ਕੀਤਾ, ਉਹਨਾਂ ਹੀ ਦੁੱਖਾਂ ਔਰ ਮੁਸੀਬਤਾਂ ਵਿੱਚ ਫਸੇ ਹੋਏ ਹਾਂ। ਸੋ ਸਵਾਮੀ ਜੀ ਕਹਿੰਦੇ ਦਇਆ ਕਰ ਸੰਤ। ਜਦੋਂ ਸੰਤ ਮਹਾਤਮਾ ਸਾਡੀ ਇਹ ਦੁਰਦਸ਼ਾ ਔਰ ਹਾਲਤ ਦੇਖਦੇ ਹਨ, ਉਹ ਸਾਡੇ ਤੇ ਦਇਆ ਕਰਦੇ ਹਨ, ਮਿਹਰ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਕਿ ਕਿਤਨੀ ਮੁਸ਼ਕਿਲਾਂ ਨਾਲ, ਕਿਤਨੇ ਸ੍ਰੇਸ਼ਟ ਕਰਮਾਂ ਕਰਕੇ, ਕਿਤਨੀ ਮਾਲਕ ਦੀ ਬਖਸ਼ਿਸ਼ ਸੀ ਜਿਸ ਕਰਕੇ ਇਹਨਾਂ ਨੂੰ ਇਨਸਾਨ ਦਾ ਜਾਮਾ ਮਾਲਕ ਨੇ ਬਖਸ਼ਿਆ ਹੈ। ਇਹ ਤਾਂ ਭੰਗ ਦੇ ਪਾੜੇ ਖੋਣ ਲੱਗੇ ਹੋਏ ਹਨ, ਇਹ ਤਾਂ ਵਿਸ਼ਿਆਂ ਵਕਾਰਾਂ ਵਿੱਚ ਫਸ ਕੇ ਖੋਣ ਲੱਗੇ ਹੋਏ ਹਨ। ਇਸ ਵਾਸਤੇ ਸਾਨੂੰ ਇੱਥੋਂ ਨਿਕਲਣ ਦਾ ਕੋਈ ਤਰੀਕਾ ਦੱਸ ਦਿੰਦੇ ਹਨ, ਇੱਥੋਂ ਨਿਕਲਣ ਦਾ ਕੋਈ ਸਾਧਨ ਦੱਸ ਦਿੰਦੇ ਹਨ। ਦਇਆ ਕਿਉਂ ਕਹਿੰਦੇ ਹਨ? ਕਿਉਂਕਿ ਮਹਾਤਮਾ ਨੇ ਕੋਈ ਕੌਮ ਨਹੀਂ ਬਣਾਉਣੀ, ਮਹਾਤਮਾ ਨੇ ਕੋਈ ਮਜ਼ਹਬ ਨਹੀਂ ਬਣਾਉਣਾ, ਮਹਾਤਮਾ ਨੇ ਕੋਈ ਮੁਲਕ ਨਹੀਂ ਬਣਾਉਣਾ, ਮਹਾਤਮਾ ਨੇ ਕੋਈ ਜਾਇਦਾਦ ਨਹੀਂ ਇਕੱਠੀ ਕਰਨੀ, ਕੋਈ ਸੋਨਾ ਚਾਂਦੀ ਨਹੀਂ ਇਕੱਠੀ ਕਰਨੀ। ਉਹ ਤਾਂ ਸਾਡੀ ਬਿਹਤਰੀ ਚਾਹੁੰਦੇ ਹਨ, ਸਾਡਾ ਭਲਾ ਚਾਹੁੰਦੇ ਹਨ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਨਾਮਦਾਨ ਲਫ਼ਜ਼ ਰੱਖਿਆ ਹੈ, ਗੁਰ ਪ੍ਰਸਾਦ ਲਫ਼ਜ਼ ਰੱਖਿਆ ਹੈ। ਜਿਹੜਾ ਦਾਨ ਦਿੰਦਾ ਹੈ ਉਹ ਦਾਨ ਦੀ ਕੀਮਤ ਨਹੀਂ ਮੰਗਦਾ, ਜਿਹੜਾ ਪ੍ਰਸਾਦ ਦਿੰਦਾ ਹੈ ਉਹ ਖੁਸ਼ੀ ਨਾਲ ਦਿੰਦਾ ਹੈ, ਉਹ ਉਹਦੀ ਕੀਮਤ ਨਹੀਂ ਮੰਗਦਾ, ਉਹ ਮੁੱਲ ਨਹੀਂ ਵੇਚਦਾ। ਇਸ ਵਾਸਤੇ ਮਹਾਤਮਾ ਦਇਆ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਔਰ ਉਹ ਸਾਨੂੰ ਇੱਥੋਂ ਨਿਕਲਣ ਦਾ ਤਰੀਕਾ ਸਮਝਾਉਂਦੇ ਹਨ। ਕੀ ਤਰੀਕਾ ਸਮਝਾਉਂਦੇ ਹਨ? ਉਹ ਫਰਮਾਉਂਦੇ ਹਨ ਕਿ ਤੁਸੀਂ ਜਿਸ ਮਾਲਕ ਨੂੰ ਮਿਲਣਾ ਚਾਹੁੰਦੇ ਹੋ, ਜਿਸ ਦੇ ਨਾਲ ਵਿਸਾਲ ਕਰਕੇ ਤੁਸੀਂ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹਾਸਲ ਕਰ ਸਕਦੇ ਹੋ, ਉਹ ਮਾਲਕ ਸਾਡੇ ਸਰੀਰ ਦੇ ਅੰਦਰ ਹੈ, ਸਾਡੀ ਦੇਹ ਔਰ ਸਾਡੇ ਵਜੂਦ ਦੇ ਅੰਦਰ ਹੈ। ਸਾਡਾ ਰੂਹਾਨੀ ਸਫ਼ਰ ਪੈਰਾਂ ਦੇ ਤਲਿਆਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਹੈ। ਇਹ ਸਫ਼ਰ ਦੀਆਂ ਦੋ ਬੰਦਲਾਂ ਹਨ, ਇੱਕ ਅੱਖਾਂ ਤੱਕ ਹੈ, ਇੱਕ ਅੱਖਾਂ ਤੋਂ ਉੱਪਰ ਹੈ। ਮਹਾਤਮਾ ਸਾਨੂੰ ਸਰੀਰ ਦੇ ਅੰਦਰੋਂ ਹੀ ਉਸ ਰੂਹਾਨੀ ਸਫ਼ਰ ਤੈਅ ਕਰਨ ਦਾ ਤਰੀਕਾ ਔਰ ਸਾਧਨ ਸਮਝਾ ਦਿੰਦੇ ਹਨ, ਜਿਸ ਰਸਤੇ ਤੇ ਚੱਲ ਕੇ ਅਸੀਂ ਵਾਪਸ ਮੰਜ਼ਿਲੇ ਮਕਸੂਦ ਪਹੁੰਚ ਜਾਂਦੇ ਹਾਂ, ਜਿਸ ਕਾਰਨ ਸਾਡਾ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਇਹਨੂੰ ਮਹਾਤਮਾ ਨੇ ਨਾਮ ਦੀ ਕਮਾਈ ਕਿਹਾ ਹੈ, ਇਹਨੂੰ ਮਹਾਤਮਾ ਨੇ ਸੁਰਤ ਸ਼ਬਦ ਦਾ ਅਭਿਆਸ ਕਿਹਾ ਹੈ ਔਰ ਇਸੇ ਚੀਜ਼ ਦਾ ਹਰ ਇੱਕ ਮਹਾਤਮਾ ਉਪਦੇਸ਼ ਦਿੰਦਾ ਹੈ। ਸੋ ਨਾਮ ਦੀ ਕਮਾਈ ਤੋਂ ਮਹਾਤਮਾ ਦਾ ਮਤਲਬ ਹੈ ਕਿ ਮਾਲਿਕ ਦੇ ਨਾਮ ਦੇ ਨਾਲ ਖਿਆਲ ਜੋੜਨਾ ਹੈ। ਮਾਲਿਕ ਦਾ ਤਾਂ ਕੋਈ ਨਾਮ ਹੀ ਨਹੀਂ ਹੈ, ਅਸੀਂ ਕਿਸੇ ਲਫ਼ਜ਼ ਨਾਲ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ। ਹਰ ਇੱਕ ਮਹਾਤਮਾ ਨੇ ਸ਼ਬਦ ਜਾਂ ਨਾਮ ਦੀ ਮਹਿਮਾ ਕੀਤੀ ਹੈ, ਲੇਕਿਨ ਸਵਾਮੀ ਜੀ ਨੇ ਬਹੁਤ ਜ਼ਿਆਦਾ ਖੋਲ ਕੇ ਡਿਟੇਲ ਦੇ ਅੰਦਰ ਸਮਝਾਇਆ ਹੈ ਕਿ ਸ਼ਬਦ ਔਰ ਨਾਮ ਤੋਂ ਮਹਾਤਮਾ ਦਾ ਕੀ ਮਤਲਬ ਹੈ। ਸਵਾਮੀ ਜੀ ਕਹਿੰਦੇ ਇੱਕ ਵਰਣਾਤਮਕ ਨਾਮ ਹਨ, ਜਿਤਨੇ ਵੀ ਅਸੀਂ ਆਪੋ ਆਪਣੇ ਪਿਆਰ ਵਿੱਚ ਆ ਕੇ ਮਾਲਕ ਦੇ ਨਾਮ ਰੱਖੇ ਹਨ, ਇਹ ਸਭ ਲਿਖਣ ਵਿੱਚ ਆਉਂਦੇ ਹਨ, ਪੜ੍ਹਨ ਵਿੱਚ ਆਉਂਦੇ ਹਨ, ਬੋਲਣ ਵਿੱਚ ਆਉਂਦੇ ਹਨ। ਅੱਲਾ, ਵਾਹਿਗੁਰੂ, ਹਰੀਓਮ, ਪਰਮਾਤਮਾ, ਪਰਮੇਸ਼ਰ ਵਗੈਰਾ, ਜਿਹਨੂੰ ਗੁਰੂ ਘਰ ਨੇ ਅੱਖਰੀ ਲਫ਼ਜ਼ ਕਹਿ ਕੇ ਬਿਆਨ ਕੀਤਾ ਹੈ। ਹਰ ਇੱਕ ਦੀ ਹਿਸਟਰੀ ਟ੍ਰੇਸ ਕਰ ਲਓ, ਮਿਆਦ ਮੁਕਰਰ ਕਰ ਲਓ, ਟਾਈਮ ਮੁਕਰਰ ਕਰ ਲਓ। ਕੋਈ 100 ਸਾਲ ਪੁਰਾਣਾ ਨਿਕਲਿਆ ਆਵੇਗਾ, ਕੋਈ 500 ਸਾਲ ਪੁਰਾਣਾ ਹੈ, ਕੋਈ 6-7 ਸਾਲ ਪੁਰਾਣਾ ਹੈ। ਇਸ ਤੋਂ ਪਹਿਲਾਂ ਤਾਂ ਕਿਸੇ ਨੂੰ ਹਿਸਟਰੀ ਦਾ ਹੀ ਪਤਾ ਨਹੀਂ ਲੱਗਦਾ। ਲੇਕਿਨ ਮਹਾਤਮਾ ਤਾਂ ਉਸ ਨਾਮ ਦੀ ਮਹਿਮਾ ਕਰਦੇ ਹਨ ਜਿਹੜਾ ਕਦੇ ਲਿਖਣ ਵਿੱਚ ਨਹੀਂ ਆਉਂਦਾ, ਪੜ੍ਹਨ ਵਿੱਚ ਨਹੀਂ ਆਉਂਦਾ, ਬੋਲਣ ਵਿੱਚ ਨਹੀਂ ਆਉਂਦਾ, ਜਿਸ ਨੂੰ ਹਜ਼ੂਰ ਮਹਾਰਾਜ ਜੀ ਅਨਰਿਟਨ, ਅਨਸਪੋਕਨ ਲੈਂਗੁਏਜ ਕਹਿ ਕੇ ਯਾਦ ਕਰਿਆ ਕਰਦੇ ਸੀ। ਜਿਸ ਨੂੰ ਕ੍ਰਾਈਸਟ ਨੇ ਕਿਹਾ ਸੀ, ਹੈਵਿੰਗ ਆਈਜ਼ ਯੂ ਸੀ ਨਾਟ, ਹੈਵਿੰਗ ਈਅਰ ਯੂ ਹੀਅਰ ਨਾਟ।
ਅੱਖਾਂ ਦੇ ਹੋਣ ਦੇ ਬਾਵਜੂਦ ਤੁਸੀਂ ਦੇਖ ਨਹੀਂ ਸਕਦੇ, ਕੰਨ ਹੋਣ ਦੇ ਬਾਵਜੂਦ ਤੁਸੀਂ ਸੁਣ ਨਹੀਂ ਸਕਦੇ। ਗੁਰੂ ਸਾਹਿਬ ਨੇ ਕਿਹਾ ਸੀ, ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਓ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਿਉ ਖਸਮੇ ਮਿਲਣਾ। ਤੁਸੀਂ ਉਸ ਹੁਕਮ ਜਾਂ ਸ਼ਬਦ ਜਾਂ ਨਾਮ ਨੂੰ ਪਕੜ ਕੇ ਆਪਣੇ ਖਸਮ ਨੂੰ ਮਿਲੋਗੇ, ਪਰਮਾਤਮਾ ਨੂੰ ਮਿਲੋਗੇ, ਜਿਹਨੂੰ ਤੁਹਾਡੀਆਂ ਅੱਖਾਂ ਕਦੇ ਦੇਖ ਹੀ ਨਹੀਂ ਸਕਦੀਆਂ। ਇਹਦਾ ਮਤਲਬ ਕਿ ਉਹ ਹੋਰ ਅੱਖ ਹੈ ਜਿਹੜੀ ਉਸ ਮਾਲਕ ਦੇ ਨਾਮ ਨੂੰ ਦੇਖਦੀ ਹੈ, ਜਿਹਨੂੰ ਤੁਹਾਡੇ ਕਦੇ ਕੰਨ ਸੁਣ ਨਹੀਂ ਸਕਦੇ। ਉਹ ਹੋਰ ਕੰਨ ਹਨ ਜਿਹੜੇ ਅੰਦਰ ਸ਼ਬਦ ਦੀ ਧੁਨਕਾਰ ਧੁਨਾਂ ਨੂੰ ਪਕੜਦੇ ਹੈ, ਜਿਹਨੂੰ ਸਾਡੀ ਜ਼ਬਾਨ ਕਦੇ ਬਿਆਨ ਨਹੀਂ ਕਰ ਸਕਦੀ, ਜਿਹਨੂੰ ਅਸੀਂ ਹੱਥ ਨਾਲ ਕਦੇ ਲਿਖ ਨਹੀਂ ਸਕਦੇ, ਜ਼ਬਾਨ ਨਾਲ ਕਦੇ ਪੜ੍ਹ ਨਹੀਂ ਸਕਦੇ, ਜਿੱਥੇ ਹੱਥ ਲੈ ਪੈਰ ਲੈ ਕੇ ਪਹੁੰਚ ਨਹੀਂ ਸਕਦੇ, ਜਿਸ ਨੂੰ ਹਰ ਇੱਕ ਨੇ ਜੀਂਦੇ ਜੀ ਮਰ ਕੇ ਹਾਸਲ ਕਰਨਾ ਹੈ। ਜੀਂਦੇ ਜੀ ਮਰਨ ਦਾ ਮਤਲਬ ਮੈਂ ਕਈ ਦਫਾ ਅਰਜ਼ ਕਰ ਚੁੱਕਾ ਹਾਂ, ਨਵਾਂ ਦੁਆਰਿਆਂ ਚੋਂ ਖਿਆਲ ਕੱਢ ਕੇ ਅੱਖਾਂ ਪਿੱਛੇ ਲਿਆ ਕੇ ਹਾਸਲ ਕਰਨਾ ਹੈ। ਇਸੇ ਵਾਸਤੇ ਗੁਰੂ ਘਰ ਨੇ ਕਿਹਾ ਸੀ, 9 ਦਰਵਾਜ਼ੇ 10ਵੇਂ ਮੁਕਤਾ ਅਨਹਦ ਸ਼ਬਦ ਵਜਾਵਣਿਆ। ਭਰਾਵਾ, ਅੱਖਾਂ ਤੋਂ ਨੀਚੇ ਨੀਚੇ ਤਾਂ ਇੰਦਰੀਆਂ ਦੇ ਭੋਗ ਹਨ, ਵਿਸ਼ਿਆਂ ਵਕਾਰਾਂ ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਹਨ, ਲੇਕਿਨ ਮਾਲਿਕ ਨੇ ਜਿਹੜਾ ਮੁਕਤੀ ਦਾ ਦਰਵਾਜ਼ਾ ਰੱਖਿਆ ਹੈ ਉਹ ਤੇਰੇ ਅੱਖਾਂ ਦੇ ਪਿੱਛੇ ਰੱਖਿਆ ਹੈ। ਉਹਦੀ ਨਿਸ਼ਾਨੀ ਕੀ ਰੱਖੀ ਹੈ? ਅਨਹਦ ਸ਼ਬਦ ਵਜਾਵਣਿਆ। ਉਸ ਨੁਕਤੇ ਔਰ ਪੁਆਇੰਟ ਤੇ ਹਰ ਇੱਕ ਦੇ ਅੰਦਰ ਅਨਹਦ ਸ਼ਬਦ ਤੁਨਕਾਰਾਂ ਦੇ ਲਿਆ ਹੈ। ਉਹ ਮਿੱਠੀ ਤੋਂ ਮਿੱਠੀ, ਸੁਰੀਲੀ ਤੋਂ ਸੁਰੀਲੀ ਆਵਾਜ਼ ਜਿਹੜੀ ਕਿ ਮਾਲਕ ਦੀ ਦਰਗਾਹ ਤੋਂ ਆ ਰਹੀ ਹੈ, ਉਹ ਚੋਰਾਂ ਅੰਦਰ ਵੀ ਹੈ, ਠੱਗਾਂ ਅੰਦਰ ਵੀ ਹੈ, ਸਾਧੂ ਸੰਤਾਂ ਮਹਾਤਮਾ ਅੰਦਰ ਵੀ ਹੈ। ਉੱਥੇ ਕਿਸੇ ਕੌਮ ਦਾ, ਮਜ਼ਹਬ ਦਾ, ਮੁਲਕ ਦਾ ਕਦੇ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਕੋਈ ਹਿੰਦੂ ਹੋ ਕੇ ਅੰਦਰ ਜਾਏ, ਸਿੱਖ ਈਸਾਈ ਹੋ ਕੇ ਅੰਦਰ ਜਾਏ, ਜੋ ਖੁਸ਼ਕਿਸਮਤ ਭਾਗਾਂ ਵਾਲਾ ਅੱਖਾਂ ਪਿੱਛੇ ਖਿਆਲ ਇਕੱਠਾ ਕਰਦਾ ਹੈ, ਉਹ ਆਪਣੇ ਅੰਦਰੋਂ ਉਸ ਨਿਰਮਲ ਨਾਦ ਨੂੰ, ਉਸ ਧੁਨੀ ਨੂੰ, ਉਸ ਸ਼ਬਦ ਦੀਆਂ ਧੁਨਕਾਰਾਂ ਨੂੰ ਸੁਣਨਾ ਸ਼ੁਰੂ ਕਰ ਦਿੰਦਾ ਹੈ। ਉਹ ਸ਼ਬਦ ਦੀ ਜੋਤੀ, ਸ਼ਬਦ ਦੇ ਪ੍ਰਕਾਸ਼ ਨੂੰ ਦੇਖਣਾ ਸ਼ੁਰੂ ਕਰ ਦਿੰਦਾ ਹੈ। ਇਸੇ ਵਾਸਤੇ ਸਵਾਮੀ ਜੀ ਨੇ ਕਿਹਾ ਸੀ, ਬਸੋ ਤੁਮ ਆਏ ਨੈਨਨ ਮੇਂ ਸਿਮਟ ਕਰ ਏਕ ਜਹਾਂ ਹੋਣਾ, ਦੁਈ यहाँ दूर हो जाए दृष्टि जोत में तरना। ਜਦੋਂ ਤੁਸੀਂ ਨਵਾਂ ਦੁਆਰਿਆਂ ਚੋਂ ਖਿਆਲ ਸਮੇਟ ਕੇ ਅੱਖਾਂ ਪਿੱਛੇ ਲਿਆਵੋਗੇ, ਤੁਸੀਂ ਦਵੈਤ ਚੋਂ ਨਿਕਲ ਕੇ ਏਕਤਾ ਦੇ ਅੰਦਰ ਆ ਜਾਵੋਗੇ। ਉੱਥੇ ਤੁਹਾਨੂੰ ਇੱਕ ਜੋਤ ਜਗਦੀ ਨਜ਼ਰ ਆਵੇਗੀ, ਜਿਸ ਜੋਤ ਦੇ ਤੁਸੀਂ ਆਪਣੇ ਅੰਦਰੋਂ ਦਰਸ਼ਨ ਕਰਨੇ ਹਨ। ਸੋ ਜਿਸ ਸ਼ਬਦ ਔਰ ਨਾਮ ਦੀ ਇੱਥੇ ਸਵਾਮੀ ਜੀ ਮਹਿਮਾ ਕਰਦੇ ਹਨ, ਉਸ ਦੇ ਅੰਦਰ ਧੁਨੀ ਵੀ ਹੈ, ਉਸ ਦੇ ਅੰਦਰ ਜੋਤ ਵੀ ਹੈ, ਉਸ ਦੇ ਅੰਦਰ ਪ੍ਰਕਾਸ਼ ਵੀ ਹੈ। ਅਸੀਂ ਉਸ ਸ਼ਬਦ ਨੂੰ ਆਪਣੇ ਅੰਦਰੋਂ ਪਕੜਨਾ ਹੈ। ਉਸ ਸ਼ਬਦ ਦੀ ਗ੍ਰੰਥਾਂ, ਪੋਥੀਆਂ, ਵੇਦਾਂ, ਸ਼ਾਸਤਰਾਂ ਵਿੱਚ ਜ਼ਰੂਰ ਮਹਾਤਮਾ ਮਹਿਮਾ ਕਰਦੇ ਹਨ। ਉਹਨਾਂ ਨੂੰ ਪੜ੍ਹਨ ਦੇ ਨਾਲ ਜ਼ਰੂਰ ਸਾਨੂੰ ਨਾਮ ਦੀ ਕਮਾਈ ਕਰਨ ਦਾ ਸ਼ੌਕ ਔਰ ਪਿਆਰ ਪੈਦਾ ਹੋ ਜਾਂਦਾ ਹੈ, ਤਰੀਕਾ ਔਰ ਸਾਧਨ ਪਤਾ ਲੱਗ ਜਾਂਦਾ ਹੈ। ਲੇਕਿਨ ਉਹ ਸ਼ਬਦ ਔਰ ਨਾਮ ਸਾਡੇ ਸਰੀਰ ਦੇ ਅੰਦਰ ਹੈ। ਉਹ ਗ੍ਰੰਥਾਂ, ਪੋਥੀਆਂ, ਵੇਦਾਂ, ਸ਼ਾਸਤਰਾਂ ਚੋਂ ਨਹੀਂ ਮਿਲਣਾ, ਉਹ ਮੰਦਰਾਂ, ਮਸਤਾਂ, ਗੁਰਦੁਆਰਿਆਂ, ਗਰਜਿਆਂ ਚੋਂ ਨਹੀਂ ਮਿਲਣਾ, ਸਤਸੰਗਾਂ ਚੋਂ ਨਹੀਂ ਮਿਲਣਾ। ਉਹ ਸਾਨੂੰ ਸਾਡੇ ਸਰੀਰ ਚੋਂ ਮਿਲਣਾ ਹੈ, ਸਾਨੂੰ ਸਾਡੀ ਦੇਹ ਔਰ ਸਾਡੇ ਵਜੂਦ ਚੋਂ ਮਿਲਣਾ ਹੈ। ਇਸ ਵਾਸਤੇ ਮਹਾਤਮਾ ਸਮਝਾਉਂਦੇ ਹਨ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਫੈਲੇ ਹੋਏ ਖਿਆਲ ਨੂੰ ਸਿਮਰਨ ਔਰ ਧਿਆਨ ਦੇ ਜ਼ਰੀਏ ਨਵਾਂ ਦੁਆਰਿਆਂ ਚੋਂ ਰਿਟਰੇਸ ਕਰਕੇ ਅੱਖਾਂ ਪਿੱਛੇ ਲਿਆ ਕੇ ਉਸ ਸ਼ਬਦ ਦੇ ਨਾਲ ਜੋੜਨਾ ਹੈ, ਉਸ ਨਾਮ ਦੇ ਨਾਲ ਜੋੜਨਾ ਹੈ। ਉਸ ਦੀ ਲਜ਼ਤ ਇਤਨੀ ਉੱਚੀ ਔਰ ਸੁੱਚੀ ਹੈ, ਉਸ ਲਜ਼ਤ ਨੂੰ ਪਾ ਕੇ ਮਨ ਦੁਨੀਆ ਦਾ ਮੋਹ ਛੱਡ ਦਿੰਦਾ ਹੈ, ਦੁਨੀਆ ਦਾ ਪਿਆਰ ਛੱਡ ਦਿੰਦਾ ਹੈ। ਇਹ ਦੁਨੀਆ ਦਾ ਮੋਹ ਔਰ ਪਿਆਰ ਹੈ ਜਿਹੜਾ ਹਰ ਇੱਕ ਨੂੰ ਬਾਰ-ਬਾਰ ਦੇਹ ਦੀਆਂ ਬੰਧਨਾਂ ਦੀ ਤਰਫ ਲਿਆਉਂਦਾ ਹੈ। ਜਦੋਂ ਦੁਨੀਆ ਦਾ ਮੋਹ ਹੀ ਨਿਕਲ ਗਿਆ, ਦੁਨੀਆ ਦਾ ਪਿਆਰ ਹੀ ਨਿਕਲ ਗਿਆ, ਮਾਲਿਕ ਦੇ ਅੰਦਰ ਇਸ਼ਕ ਪੈਦਾ ਹੋ ਗਿਆ, ਪਿਆਰ ਅੰਦਰ ਹੋ ਗਿਆ, ਆਤਮਾ ਤੋਂ ਖੁਦ ਵਾਪਸ ਜਾ ਕੇ ਪਰਮਾਤਮਾ ਨਾਲ ਮਿਲ ਜਾਂਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ। ਉਹ ਜਿਹੜਾ ਨਾਮ ਹੈ ਉਹ ਅੰਮ੍ਰਿਤ ਹੈ ਔਰ ਉਸ ਦੀ ਲਜ਼ਤ ਬਹੁਤ ਮਿੱਠੀ ਹੈ। ਮਿੱਠੀ ਇਸੇ ਵਾਸਤੇ ਕਹਿੰਦੇ ਹਨ ਕਿ ਹੁਣ ਜਿਹੜੇ ਪੁੱਤਰਾਂ ਧੀਆਂ ਦੇ ਪਿਆਰ ਮਿੱਠੇ ਲੱਗਦੇ ਹਨ, ਕੌਮਾਂ, ਮਸਬਾਂ, ਮੁਲਕਾਂ ਦੇ ਝਗੜੇ ਮਿੱਠੇ ਲੱਗਦੇ ਹਨ, ਧਨ ਦੌਲਤ ਮਿੱਠੀ ਲੱਗਦੀ ਹੈ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਮਿੱਠੀਆਂ ਲੱਗਦੀਆਂ ਨੇ, ਫਿੱਕੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਜਿਹਨੂੰ ਹੀਰੇ ਜਵਾਹਰਾਤ ਮਿਲਦੇ ਹਨ, ਉਹ ਕੌਡੀਆਂ ਮਗਰ ਦਰ ਬਦਰ ਠੋਕਰ ਨਹੀਂ ਖਾਂਦੇ। ਲੜਕੀਆਂ ਗੁੱਡੀਆਂ ਪਟੋਲਿਆਂ ਨਾਲ ਉਤਨਾ ਅਰਸਾ ਖੇਲਦੀਆਂ ਹਨ ਜਿਤਨਾ ਚਿਰ ਉਹਨਾਂ ਦੀ ਸ਼ਾਦੀ ਨਹੀਂ ਹੁੰਦੀ। ਸੋ ਉਸ ਦੀ ਅਟੈਚਮੈਂਟ ਹਮੇਸ਼ਾ ਵਾਸਤੇ ਸਾਡੇ ਅੰਦਰ ਡਿਟੈਚਮੈਂਟ ਪੈਦਾ ਕਰ ਦਿੰਦੀ ਹੈ।
ਇਸ ਵਾਸਤੇ ਸਵਾਮੀ ਜੀ ਮਹਾਰਾਜ ਸਾਨੂੰ ਪਿਆਰ ਨਾਲ ਸਮਝਾਉਂਦੇ ਹਨ, ਗੁਰਮੁਖ ਸਾਡੇ ਖਿਆਲ ਨੂੰ ਉਸ ਸ਼ਬਦ ਦੇ ਨਾਲ ਜੋੜਦੇ ਹਨ, ਉਸ ਨਾਮ ਦੇ ਨਾਲ ਜੋੜਦੇ ਹਨ। ਉਹ ਕੋਈ ਕੌਮ ਬਣਾਉਣ ਨਹੀਂ ਆਉਂਦੇ, ਮਜ਼ਹਬ ਬਣਾਉਣ ਨਹੀਂ ਆਉਂਦੇ, ਮੁਲਕ ਬਣਾਉਣ ਨਹੀਂ ਆਉਂਦੇ, ਕੋਈ ਰੁਪਇਆ ਪੈਸਾ ਇਕੱਠਾ ਕਰਨ ਨਹੀਂ ਆਉਂਦੇ। ਦਸਾਂ ਨੌਹਾਂ ਦੀ ਕਮਾਈ ਕਰਦੇ ਹੋਏ ਸਾਧ ਸੰਗਤ ਦੀ ਸੇਵਾ ਕਰਦੇ ਹਨ। ਇਸ ਵਾਸਤੇ ਸਵਾਮੀ ਜੀ ਕਹਿੰਦੇ ਉਹਨਾਂ ਗੁਰਮੁਖਾਂ ਕੋਲ ਜਾ ਕੇ ਸ਼ਬਦ ਦੀ ਕਮਾਈ ਕਰਨੀ ਹੈ, ਨਾਮ ਦੀ ਕਮਾਈ ਕਰਨੀ ਹੈ। दया कर संत और सत्संग बतावे नाम का जपना, न माने जुगत ये उनकी सुरत और शब्द का गहना। बड़े अफसोस नाल स्वामी जी कहते हैं, संत महात्मा तो हमेशा शब्द का प्रचार करते हैं, नाम का प्रचार करते हैं। बाहरमुखी साधना क्रिया कर्म चों, बाहरमुखी कर्म कांड चों सानू कढ़ते हैं। लेकिन दुनिया के जीव ऐसे बाहरमुखी, ऐसे बाहर चीज़ों नाल बजे हुए हैं, वो सुरत शब्द की अभ्यास करना ही नहीं चाहते। उस सरोवरों में इशनान करना ही मुक्ति समझते हैं, ग्रंथ पोथियां वेद शास्त्र पढ़ना ही मुक्ति समझते हैं, समाधां ते मत्थे टेकना ही मुक्ति समझते हैं, बुत्तां नूं मूर्तियां नूं पूजना ही मुक्ति समझते हैं, ग्रंथां पोथियां नूं पढ़ना मालिक दी भगती समझी बैठे हैं। लेकिन जो महात्मा ने पुकार पुकार के समझाया है कि सुरत शब्द का अभ्यास करो, उस रस्ते ते ही नहीं आउंदे। स्वामी जी ने कहा सी सुरत शब्द कमाई करना, जतन दूर और सब तरना। सिर्फ सुरत शब्द की कमाई करनी है, बाकी हर तरफों अपने मन को कढ़ लेना है। इसे वास्ते स्वामी जी ने बाकी चीज़ों फोकट धर्म कह के बयान किया सी। इसे वास्ते स्वामी जी ने कहा सी, लोग तो पानी अंदर मदानी पाई बैठे हैं, तो लुढ़कण का तो किसी को पता ही नहीं है कि जो कुछ मिलना है स्वामी जी ने खोल खोल के प्रचार किया है, वो शब्द की कमाई चों मिलना है, नाम की कमाई चों मिलना है। लेकिन असी दुनिया के जीव अजीब अकल के मालिक हाँ, जो प्रचार करते हैं महात्मा उस उत्ते चलण की कोशिश नहीं करते। उन्होंने दियां खड़ावां ते जरूर मत्थे रगड़ने शुरू कर देवांगे, तस्वीरां की जरूर पूजा करनी शुरू कर देवांगे, समाधां बना के जरूर मत्थे रगड़ने शुरू कर देवांगे, तीर्थ बना के जरूर यात्रा करनी शुरू कर देवांगे, उन्होंने मंजियां दे पावे कुटने शुरू कर देवांगे, खूहां दे पानी पीने शुरू कर देवांगे, मकानां दे चक्कर मारने शुरू कर देवांगे। जो उन्हों का उपदेश सी, जिस वास्ते उन्होंने 50-50 60-60 साल लगाए, वो सुरत शब्द के अभ्यास की तरफ कदे नहीं असीं आउंदे। इस वास्ते स्वामी जी बड़े अफसोस नाल कहते हैं कि संतां महात्मा के समझाउण की तो कोई कमी नहीं है। उन्होंने जिंदगी अपनी लगा दी इन्हां वहमां भरमां संकल्पां चों कढ़दे और सुरत शब्द के अभ्यास का साडे अंदर शौक और प्यार पैदा कर दे। इसे वास्ते गुरु नानक साहब ने कहा सी, सुरत शब्द कमाई आ फरमाउंदे हैं, सुरत शब्द भवसागर तरिए नानक नाम बखाने। भरावा जदों भी तू इस भवसागर तो पार हो सकेगा केवल सुरत शब्द का अभ्यास करके। गुरु साहब कहते सेवा सुरत शब्द चित लाई, जदों तू सुरत शब्द की कमाई करेगा तां तेरा चित मालिक नाल लगना है, दुनिया चो तेरा मोह और प्यार पैदा होना है। लेकिन असीं उन्हां महात्मा तो जाण तो बाद बाहर मुखी हो जाते हैं, कर्म कांड विच फस जाते हैं। इसे वास्ते बाबा जी ने खास हदायत दी सी अपने सेवादारां नूं कि जिथे मेरा संस्कार करना है मेरी कोई यादगार नहीं बनानी, क्योंकि उन्होंने देख चुके सी अपनी जिंदगी के अंदर कि लोगों ने स्वामी जी की समाध बनानी शुरू कर दी है। वो स्वामी जी की टीचिंग तो ही बहुत दूर तुरे जा रहे हैं। और इसे वास्ते हजूर महाराज जी ने रह साहब को पूरा पक्का वायदा लिया सी कि मेरी कोई यादगार नहीं बनानी, मेरी कोई समाध नहीं बनानी। और जदों बाबा जी का संस्कार किया गया सी, लोग जदों दूए दिन फुल चुगन गए हैं, रात को दरिया आया, सब कुछ ही रोड़ के लै गया, किसी ने यह भी पता नहीं संस्कार कित्थे होया सी। और हजूर महाराज जी के सेवक भी इत्थे बैठे हैं। 8-9 दिनों के बाद
ਜਦੋਂ ਲੋਕ ਉੱਥੇ ਗਏ ਇੰਨੇ ਜ਼ੋਰ ਦੀ ਅੰਧੇਰੀ ਆਈ, ਹਵਾ ਚੱਲੀ, ਨਾ ਉਸ ਬਾਂਸ ਦਾ ਪਤਾ ਲੱਗਾ, ਨਾ ਝੰਡੀਆਂ ਦਾ ਪਤਾ ਲੱਗਾ, ਨਾ ਉਹ ਜਗ੍ਹਾ ਦਾ ਪਤਾ ਲੱਗਾ। ਕੋਈ ਕਵੇ ਇੱਥੇ ਸੰਸਕਾਰ ਕੀਤਾ ਸੀ, ਕੋਈ ਕਵੇ ਇੱਥੇ ਸੰਸਕਾਰ ਕੀਤਾ ਸੀ। ਅੱਜ ਪਤਾ ਨਹੀਂ ਉੱਥੇ ਦਰਿਆ ਚੱਲ ਰਿਹਾ ਹੈ ਕਿ ਉੱਥੇ ਫਾਰਮ ਬਣਿਆ ਹੋਇਆ ਹੈ। ਸਰਦਾਰ ਬਹਾਦਰ ਨੇ ਵੀ ਇਹੋ ਬੜੀ ਖੋਲ ਕੇ ਚੀਜ਼ ਸਮਝਾਈ, ਰਾਏ ਸਾਹਿਬ ਕੋਲ ਲਿਖਾਈ ਸੀ ਕਿ ਮੇਰੇ ਅੱਛੀ ਤਰ੍ਹਾਂ ਗੱਲ ਯਾਦ ਰੱਖੋ, ਮੈਂ ਇਸ਼ਨਾਨ ਕਰ ਚੁੱਕਾ ਹਾਂ, ਮੇਰੇ ਕੋਈ ਇਸ਼ਨਾਨ ਨਹੀਂ ਕਰਾਉਣਾ, ਮੈਨੂੰ ਕੋਈ ਕੱਪੜੇ ਨਹੀਂ ਬਦਲਨੇ, ਨਾ ਮੇਰਾ ਇੰਤਜ਼ਾਰ ਕਰਨਾ ਹੈ, ਨਾ ਮੇਰੀ ਕੋਈ ਯਾਦਗਾਰ ਬਣਾਉਣੀ ਹੈ। ਸੋ ਇਹ ਮਹਾਤਮਾ ਇਸੇ ਵਾਸਤੇ ਚੀਜ਼ਾਂ ਕਰਦੇ ਹਨ ਕਿ ਅਸੀਂ ਬਾਹਰ ਮੁਖੀ ਨਾ ਹੋ ਜਾਈਏ, ਅਸੀਂ ਉਹਨਾਂ ਦੀਆਂ ਕਬਰਾਂ ਤੇ ਮੱਥੇ ਨਾ ਟੇਕਣੇ ਸ਼ੁਰੂ ਕਰ ਦਈਏ, ਸਮਾਧਾਂ ਤੇ ਮੱਥੇ ਨਾ ਲੱਗਣੇ ਸ਼ੁਰੂ ਕਰ ਦਈਏ। ਜਦੋਂ ਅਸੀਂ ਬਾਹਰ ਮੁਖੀ ਚੀਜ਼ਾਂ ਵਿੱਚ ਫਸ ਜਾਂਦੇ ਹਾਂ, ਮਹਾਤਮਾ ਦੇ ਅਸਲੀ ਉਪਦੇਸ਼ ਤੋਂ ਅਸੀਂ ਆਹਿਸਤਾ ਆਹਿਸਤਾ ਕੋਸੋਂ ਦੂਰ ਚਲੇ ਜਾਂਦੇ ਹਾਂ। ਸੋ ਸਵਾਮੀ ਜੀ ਦਾ ਉਪਦੇਸ਼ ਤਾਂ ਖੋਲ ਖੋਲ ਕੇ ਸਾਨੂੰ ਸਮਝਾਉਂਦਾ ਹੈ ਕਿ ਜੋ ਕੁਝ ਮਿਲਣਾ ਹੈ ਸੁਰਤ ਸ਼ਬਦ ਦੇ ਅਭਿਆਸ ਤੋਂ ਮਿਲਣਾ ਹੈ, ਨਾਮ ਦੀ ਕਮਾਈ ਤੋਂ ਮਿਲਣਾ ਹੈ। ਇਸ ਵਾਸਤੇ ਸਵਾਮੀ ਜੀ ਮਹਾਰਾਜ ਇੱਥੇ ਕਹਿੰਦੇ ਹਨ ਕਿ ਸਿਰਫ ਜੋ ਕੁਝ ਤੁਸੀਂ ਕਰਨਾ ਹੈ, ਸਿਰਫ ਸੁਰਤ ਸ਼ਬਦ ਦਾ ਅਭਿਆਸ ਕਰਨਾ ਹੈ। ना माने जुगत ये उनकी सुरत और शब्द का गहना, बिना सतगुर बिना करनी छुटे न है खान का फिरना। ਹੁਣ ਸਭ ਸੰਤ ਮਤ ਦੀ ਟੀਚਿੰਗ ਨੂੰ ਇੱਕੋ ਤੁਕ ਵਿੱਚ ਬਿਆਨ ਕਰ ਦਿੱਤਾ। ਗੁਰਮੁਖਾਂ ਦੀ ਸੰਗਤ ਔਰ ਸੋਭਤ ਤੋਂ ਬਗੈਰ ਔਰ ਨਾਮ ਦੀ ਕਮਾਈ ਤੋਂ ਬਗੈਰ ਕੋਈ ਉਪਾਅ ਕਰ ਲਓ, ਕੋਈ ਤਰੀਕਾ ਸੋਚ ਲਓ, ਤੁਸੀਂ ਦੇਹ ਦੇ ਬੰਧਨਾਂ ਤੋਂ ਕਦੇ ਛੁਟਕਾਰਾ ਨਹੀਂ ਹਾਸਲ ਕਰ ਸਕੋਗੇ। ਇਹੋ ਹੀ ਗੁਰੂ ਘਰ ਨੇ ਬਿਆਨ ਕੀਤਾ ਸੀ, ਸੱਚੇ ਸ਼ਬਦ ਸੱਚੀ ਪਤ ਹੋਈ, ਬਿਨ ਨਾਮੇ ਮੁਕਤ ਨਾ ਪਾਏ ਕੋਈ, ਬਿਨ ਸਤਗੁਰ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਮਾਲਿਕ ਨੇ ਆਪਣੇ ਮਿਲਣ ਦਾ ਇੱਕ ਕਾਨੂੰਨ ਰੱਖਿਆ ਹੋਇਆ ਹੈ, ਜਦੋਂ ਵੀ ਮਿਲੇਗਾ ਗੁਰਮੁਖਾਂ ਦੇ ਜ਼ਰੀਏ ਮਿਲੇਗਾ, ਸ਼ਬਦ ਦੀ ਕਮਾਈ ਤੋਂ ਮਿਲੇਗਾ, ਨਾਮ ਦੀ ਕਮਾਈ ਤੋਂ ਮਿਲੇਗਾ। ਔਰ ਕੋਈ ਮਾਲਿਕ ਦੇ ਮਿਲਣ ਦਾ ਤਰੀਕਾ ਨਹੀਂ ਹੈ, ਕੋਈ ਮਾਲਿਕ ਦੇ ਮਿਲਣ ਦਾ ਸਾਧਨ ਨਹੀਂ ਹੈ। बिना सतगुर बिना करनी छुटे न है खान का फिरना। कहाँ लगे मैं कहूँ उनको कोई न है मानता कहना। हुए मन मुख फिरे दुख में बचन गुर का नहीं माना। ਇਸੇ ਵਾਸਤੇ ਸਵਾਮੀ ਜੀ ਕਹਿੰਦੇ ਤੂਤੀ ਦੀ ਨਗਾਰਖਾਨੇ ਵਿੱਚ ਕੌਣ ਸੁਣਦਾ ਹੈ। ਹਰ ਇੱਕ ਸੰਤ ਮਹਾਤਮਾ ਡੰਕੇ ਦੀ ਚੋਟ ਨਾਲ ਸ਼ਬਦ ਔਰ ਨਾਮ ਦੀ ਕਮਾਈ ਦਾ ਪ੍ਰਚਾਰ ਕਰਦੇ ਆਏ ਹਨ। ਕਿਸੇ ਮਹਾਤਮਾ ਦੀ ਅਨਬਾਇਸ ਮਾਈਂਡ ਕਰਕੇ ਤੁਸੀਂ ਅੱਛੀ ਤਰ੍ਹਾਂ ਤਾਲੀਮ ਦੇ ਮੁਤਲਕ ਸੋਚ ਔਰ ਵਿਚਾਰ ਕਰਕੇ ਦੇਖ ਲਓ। ਲੇਕਿਨ ਫਿਰ ਦੁਨੀਆ ਦੇ ਜੀ ਬਾਹਰ ਮੁਖੀ ਹੋਏ ਬੈਠੇ ਹਨ, ਕਰਮ ਕਾਂਡ ਵਿੱਚ ਫਸੇ ਹੋਏ ਹਨ। ਇਸ ਵਾਸਤੇ ਬੜੇ ਅਫਸੋਸ ਨਾਲ ਕਹਿੰਦੇ ਹਨ ਸੰਤਾਂ ਮਹਾਤਮਾ ਦੇ ਸਮਝਾਉਣ ਦੀ ਕੋਈ ਕਮੀ ਨਹੀਂ ਹੈ, ਲੇਕਿਨ ਲੋਕ ਉਹਨਾਂ ਹੀ ਇੱਟਾਂ ਪੱਥਰਾਂ ਵਿੱਚ ਫਸੇ ਰਹਿੰਦੇ ਹਨ, ਉਹਨਾਂ ਹੀ ਪਾਣੀਆਂ ਕਾਗਜ਼ਾਂ ਵਿੱਚ ਫਸੇ ਰਹਿੰਦੇ ਹਨ, ਉਹਨਾਂ ਹੀ ਤੀਰਥਾਂ ਪਹਾੜਾਂ ਵਿੱਚ ਫਸੇ ਰਹਿੰਦੇ ਹਨ। ਜੋ ਅਸਲੀਅਤ ਹੈ ਉਸ ਨੂੰ ਕੋਈ ਵੀ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ। ਇਸੇ ਵਾਸਤੇ ਸਵਾਮੀ ਜੀ ਕਹਿੰਦੇ ਫੋਕਟ ਧਰਮਾਂ ਵਿੱਚ ਹੀ ਫਸ ਕੇ ਸਾਰੀ ਉਮਰ ਆਪਾਂ ਗੁਜ਼ਾਰ ਦਿੰਦੇ ਹਾਂ। हुए मन मुख फिरे दुख में बचन गुर का नहीं माना। पूजा में आपको जग में गुरु की सेवा नहीं करना। ਅਸੀਂ ਅਗਰ ਸੰਤਾਂ ਮਹਾਤਮਾ ਦੇ ਦਰਬਾਰ ਵਿੱਚ ਜਾਂਦੇ ਵੀ ਹਾਂ, ਅਸੀਂ ਆਪਣਾ ਆਦਰ ਭਾਵ ਚਾਹੁੰਦੇ ਹਾਂ, ਆਪਣੀ ਪੁੱਛ ਗਿੱਛ ਚਾਹੁੰਦੇ ਹਾਂ ਕਿ ਸਾਨੂੰ ਮਹਾਤਮਾ ਨੂੰ ਆਦਰ ਦੇਣਾ ਚਾਹੀਦਾ ਹੈ, ਸਾਡੀ ਪੁੱਛ ਗਿੱਛ ਕਰਨੀ ਚਾਹੀਦੀ ਹੈ। ਲੇਕਿਨ ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਨਹੀਂ ਚੱਲਦੇ, ਉਹਨਾਂ ਦੀ ਸੇਵਾ ਦੇ ਉੱਤੇ ਨਹੀਂ ਚੱਲਦੇ। ਸੇਵਾ ਤੇ ਮਹਾਤਮਾ ਨੇ ਸਾਡੇ ਅੰਦਰ ਨਿਮਰਤਾ ਪੈਦਾ ਕਰਨ ਵਾਸਤੇ ਕੀਤੀ ਸੀ। ਮਹਾਤਮਾ ਨੇ ਤਾਂ ਸਾਡੇ ਕੋਲੋਂ ਕੁਝ ਨਹੀਂ ਲੈਣਾ, ਉਹ ਤਾਂ ਦੇਣ ਵਾਸਤੇ ਆਏ ਹਨ, ਦਾਤੇ ਬਣ ਕੇ ਆਏ ਹਨ, ਮੰਗਤੇ ਬਣ ਕੇ ਨਹੀਂ ਆਏ। ਇਹ ਤਾਂ ਸਾਡਾ ਹੀ ਆਪਣਾ ਫਾਇਦਾ ਹੈ। ਇਸੇ ਵਾਸਤੇ ਗੁਰੂ ਘਰ ਨੇ ਲੰਗਰ ਜਾਰੀ ਕੀਤਾ ਸੀਗਾ ਔਰ ਬਾਹਰ ਜਿਸਮ ਦੀ
ਗੁਰੂ ਘਰ ਦੀਆਂ ਲੱਕੜਾਂ ਲਿਆਉਣੀਆਂ ਜਾਂ ਹੋਰ ਕਈ ਪਾਣੀ ਲਿਆਉਣ ਵਗੈਰਾ ਦੀ ਸੇਵਾ ਲੰਗਰ ਵਾਸਤੇ ਆਜ਼ਾਦ ਕੀਤੀ ਸੀ, ਤਾਂ ਕਿ ਅਸੀਂ ਹੱਥ ਪੈਰ ਆਪਣੇ ਸੁਫਲ ਕਰ ਸਕੀਏ, ਸਾਡੇ ਅੰਦਰ ਨਿਮਰਤਾ ਪੈਦਾ ਹੋਵੇ, ਆਜ਼ੀ ਪੈਦਾ ਹੋਵੇ, ਅਸੀਂ ਭਰਾ ਨੂੰ ਭਰਾ ਸਮਝਣ ਦੀ ਕੋਸ਼ਿਸ਼ ਕਰੀਏ, ਜਾਤਾਂ ਪਾਤਾਂ ਚੋਂ ਖਿਆਲ ਕੱਢੀਏ, ਊਚ ਨੀਚ ਚੋਂ ਆਪਣਾ ਖਿਆਲ ਕੱਢੀਏ, ਇਨਸਾਨ ਨੂੰ ਇਨਸਾਨ ਸਮਝ ਕੇ ਮਾਲਕ ਦੀ ਭਗਤੀ ਕਰੀਏ। ਇਸ ਵਾਸਤੇ ਅਸੀਂ ਉੱਥੇ ਜਾ ਕੇ ਵੀ ਆਦਰ ਚਾਹੁੰਦੇ ਹਾਂ, ਮਾਨ ਵਡਿਆਈ ਚਾਹੁੰਦੇ ਹਾਂ, ਉੱਥੇ ਵੀ ਸਾਡੇ ਹੰਕਾਰ ਦੇ ਕਿੱਲੇ ਧੌਣ ਵਿੱਚ ਠੁਕੇ ਰਹਿੰਦੇ ਹਨ। ਇਸ ਵਾਸਤੇ ਸਵਾਮੀ ਜੀ ਕਹਿੰਦੇ ਅਸੀਂ ਇਸ ਤੋਂ ਜ਼ਿਆਦਾ ਮੂਰਖ ਦੁਨੀਆ ਵਿੱਚ ਹੋਰ ਕੀ ਹੋ ਸਕਦੇ ਹਾਂ। हो जावे आपको जग में गुरु की सेवा न करना, फिक्र नहीं जीव का अपने, पड़ेगा नरक में फूकना। समझ कर तार लो मन में, कहे राजा स्वामी निज बचना। ਸਭ ਕੁਝ ਬਿਆਨ ਕਰਕੇ ਸਵਾਮੀ ਜੀ ਮਹਾਰਾਜ ਸਾਨੂੰ ਸਿਰਫ ਇੱਕੋ ਹੀ ਉਪਦੇਸ਼ ਕਰਦੇ ਹਨ ਕਿ ਜੋ ਉਹਨਾਂ ਦਾ ਅਸਲੀ ਉਪਦੇਸ਼ ਹੈ, ਸੁਰਤ ਸ਼ਬਦ ਦਾ ਅਭਿਆਸ, ਉਸੇ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਜੋ ਕੁਝ ਸਾਨੂੰ ਮਿਲਣਾ ਹੈ ਉਹ ਕੇਵਲ ਸ਼ਬਦ ਔਰ ਨਾਮ ਦੀ ਕਮਾਈ ਤੋਂ ਮਿਲਣਾ ਹੈ। ਇਸੇ ਵਾਸਤੇ ਆਪਨੇ ਕਿਹਾ ਸੀ, ਗੁਰ ਕਹੇ ਖੋਲ ਕਰ ਪਾਈ, ਲਗ ਸ਼ਬਦ ਅਨਾਹਦ ਜਾਈ, ਬਿਨ ਸ਼ਬਦ ਅਪਾਓ ਨਾ ਦੂਜਾ, ਕਾਇਆ ਕਾ ਛੋਟੇ ਨਾ ਕੂਜਾ। ਸਵਾਮੀ ਜੀ ਕਹਿੰਦੇ ਅੱਛੀ ਤਰ੍ਹਾਂ ਮਨ ਵਿੱਚ ਬਿਠਾ ਲਓ, ਸ਼ਬਦ ਦੀ ਕਮਾਈ ਤੋਂ ਬਗੈਰ ਕੋਈ ਉਪਾਅ ਔਰ ਤਰੀਕਾ ਨਹੀਂ ਹੈ ਕਿ ਤੁਸੀਂ ਦੇਹ ਦੀਆਂ ਬੰਧਨਾਂ ਤੋਂ ਛੁਟਕਾਰਾ ਹਾਸਲ ਕਰ ਸਕੋ। ਇਸ ਵਾਸਤੇ ਸਾਨੂੰ ਵੀ ਉਹਨਾਂ ਦੇ ਉਪਦੇਸ਼ ਤੋਂ ਫਾਇਦਾ ਉਠਾ ਕੇ ਸ਼ਬਦ ਦੇ ਨਾਲ ਖਿਆਲ ਜੋੜਨਾ ਚਾਹੀਦਾ ਹੈ, ਨਾਮ ਦੇ ਨਾਲ ਖਿਆਲ ਜੋੜਨਾ ਚਾਹੀਦਾ ਹੈ। समझ कर तार लो मन में, कहे राधा स्वामी निज बचना।